ਫੀਡਬੈਕ ਨੰਬਰ 'ਤੇ ਫ਼ੋਨ ਕਰਾਂਗੇ, ਮੇਰੀ ਟੀਮ ਦੇ ਨਾਲ ਤੁਹਾਡੀ ਗੱਲ ਹੋਊਗੀ, ਉਹ ਫਿਰ ਤੁਹਾਡੇ ਲਈ ਡੇਟ ਟਾਈਮ ਵਗੈਰਾ ਅਰੇਂਜ ਕਰ ਦੇਣਗੇ। ਫਿਰ ਉਸ ਦਿਨ ਉਸ ਡੇਟ ਉਸ ਟਾਈਮ 'ਤੇ ਜਾਂ ਤਾਂ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੈਗੇ ਆ ਜਾਂ ਤੁਸੀਂ ਫਿਰ ਮੇਰੇ ਨਾਲ ਗੱਲ ਕਰ ਸਕਦੇ ਹੈਗੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਤੁਹਾਡੀ ਹੈਲਪ ਜ਼ਰੂਰ ਕਰੂੰਗੀ। But remember, at the end of the day, I can only help you if you communicate with me. ਜਿੱਦਾਂ ਕਿ ਤੁਸੀਂ ਜਾਣਦੇ ਆ, ਕਿਉਂਕਿ ਇਹ ਲਾਈਵ ਸ਼ੋ ਆ, ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਹੈਗੀਆਂ ਕਿ ਜਿਹੜੀਆਂ ਸ਼ਾਇਦ ਅਸੀਂ ਲਾਈਵ ਸ਼ੋ 'ਤੇ ਨਹੀਂ ਡਿਸਕਸ ਕਰ ਸਕਦੇ, ਨਹੀਂ ਕਹਿ ਸਕਦੇ ਹੈਗੇ। ਫਿਰ ਜੇ ਮੈਨੂੰ ਤੁਹਾਡੀ ਰੀਡਿੰਗ 'ਚ ਕੋਈ ਇਹੋ ਜਿਹੀ ਗੱਲ ਨਜ਼ਰ ਆਉਂਦੀ ਹੈਗੀ ਕਿ ਜਿਹੜੀ ਸ਼ਾਇਦ ਮੈਨੂੰ ਆਫਰ ਕਰਨੀ ਪਵੇ ਜਾਂ ਆਫਰ ਕਰਨੀ ਬੈਟਰ ਰਹੂਗੀ, ਫਿਰ ਡੈਫੀਨੇਟਲੀ ਮੈਂ ਤੁਹਾਨੂੰ ਕਹਿ ਦੂੰਗੀ ਕਿ ਬੈਟਰ ਇਹ ਰਹੂਗਾ ਕਿ ਆਫਰ ਡਿਸਕਸ ਕਰ ਲਓ। ਫਿਰ ਉਹਦੇ ਲਈ ਵੀ ਤੁਸੀਂ ਫੀਡਬੈਕ ਨੰਬਰ ਦੇ ਜ਼ਰੀਏ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਆ, ਜਾਂ ਫਿਰ ਮੈਨੂੰ ਈਮੇਲ ਵੀ ਪਾ ਸਕਦੇ ਜੇ ਤੁਹਾਡੀ ਕੋਈ ਕੁਇਰੀਜ਼ ਹੈਗੇ ਆ, ਤੁਸੀਂ ਕਿਸੇ ਚੀਜ਼ ਬਾਰੇ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੈਗੇ ਆ। ਬਾਈ ਓ ਮੀਨਸ ਡਰੋਪ ਮੀ ਐਨ ਈਮੇਲ। ਮੇਰਾ ਈਮੇਲ ਐਡਰੈਸ ਵੀ ਸ਼ੋ ਦੇ ਅਖੀਰਲੇ 5 ਮਿੰਟਾਂ 'ਚ ਸਕਰੀਨ ਦੇ ਉੱਤੇ ਲਿਖਿਆ ਆਊਗਾ। ਉਸ ਈਮੇਲ ਐਡਰੈਸ 'ਤੇ ਈਮੇਲ ਪਾ ਸਕਦੇ ਹੈਗੇ ਆ। ਐਂਡ ਆਲ ਡੂ ਮਾਈ ਐਬਸੋਲੂਟ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਆਈ ਕੈਨ। ਜਿਹੜੇ ਲੋਕ ਆਲਰੇਡੀ ਮੈਨੂੰ ਆ ਕੇ ਮਿਲ ਚੁੱਕੇ ਹੈਗੇ ਆ ਜਾਂ ਤੁਸੀਂ ਮੇਰੇ ਕੋਲੋਂ ਕੋਈ ਰੈਮੇਡੀ ਵਗੈਰਾ ਲੈ ਚੁੱਕੇ ਹੈਗੇ ਆ, ਤੁਹਾਡੇ ਕੋਲ ਇੱਕ ਵੱਖਰਾ ਈਮੇਲ ਐਡਰੈਸ ਹੋਊਗਾ। ਫਿਰ ਓਬਵੀਅਸਲੀ ਤੁਸੀਂ ਉਹੀ ਵਾਲਾ ਯੂਜ਼ ਕਰ ਸਕਦੇ ਹੈਗੇ ਆ। ਐਂਡ ਫॉर ਰੀਡਿੰਗ ਦੈਟਸ ਆਲਰੇਡੀ ਬੀਨ ਡਨ। ਜੇ ਤੁਹਾਡੀ ਮੇਰੇ ਨਾਲ ਰੀਡਿੰਗ ਹੋ ਚੁੱਕੀ ਹੈ, ਤੁਸੀਂ ਆਪਣੀ ਕਿਸੇ ਰੈਮੇਡੀ ਜਾਂ ਉਪਾਅ ਦੇ ਬਾਰੇ 'ਚ ਕੁਝ ਪੁੱਛਣਾ ਚਾਹੁੰਦੇ ਆ, ਬੈਟਰ ਇਹੀ ਰਹੂਗਾ ਕਿ ਤੁਸੀਂ ਉਸ ਈਮੇਲ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਲਓ ਜਾਂ ਫਿਰ ਆਫਰ ਮੇਰੇ ਨਾਲ ਗੱਲ ਕਰ ਲਓ, ਕਿਉਂਕਿ ਤੁਹਾਡੀ ਸਾਰੀ ਇਨਫੋਰਮੇਸ਼ਨ ਮੇਰੇ ਸਾਹਮਣੇ ਲਾਈਵ ਸ਼ੋ ਦੇ ਵਿੱਚ ਨਹੀਂ ਹੁੰਦੀ ਹੈਗੀ। ਸੋ ਆਈ ਵੁਡਨਟ ਰੀਲੀ ਬੀ ਏਬਲ ਟੂ ਡਿਸਕਸ ਐਨੀਥਿੰਗ ਇਨ ਦ ਲਾਈਵ ਸ਼ੋ। ਬਾਕੀ ਜਿੱਦਾਂ ਕਿ ਤੁਸੀਂ ਜਾਣਦੇ ਆ, ਹਮੇਸ਼ਾ ਅਸੀਂ ਆਪਣੇ ਵੱਲੋਂ ਇਹੀ ਕੋਸ਼ਿਸ਼ ਕਰੀਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਹੋਵੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਹੈਲਪ ਹੋਵੇ। ਐਸੀ ਰੀਜ਼ਨ ਦੇ ਲਈ ਜਿੱਦਾਂ ਤੁਸੀਂ ਮੇਰੀ ਟੀਮ ਨਾਲ ਵੀ ਗੱਲ ਕਰਦੇ ਆ, ਜੇ ਤੁਸੀਂ ਚਾਹੁੰਦੇ ਆ ਕਿ ਕੋਈ ਸਾਡੇ ਨਾਲ ਹਿੰਦੀ, ਪੰਜਾਬੀ, ਉਰਦੂ ਜਾਂ ਇੰਗਲਿਸ਼ ਦੇ ਵਿੱਚ ਗੱਲ ਕਰੇ, ਅਤੇ ਤੁਸੀਂ ਉਹੀ ਲੈਂਗੁਏਜ ਤੁਸੀਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਆ। ਇੰਗਲਿਸ਼ ਦੇ ਵਿੱਚ ਤਾਂ ਗੱਲ ਕਰਦੇ ਹੀ ਆ, ਪਰ ਹਿੰਦੀ, ਪੰਜਾਬੀ ਜਾਂ ਉਰਦੂ ਦੇ ਵਿੱਚ ਜੇ ਤੁਸੀਂ ਚਾਹੁੰਦੇ ਤੁਹਾਡੇ ਨਾਲ ਕੋਈ ਗੱਲ ਕਰੇ ਤਾਂ ਜਸਟ ਲੈਟ ਦੈਮ ਨੋ, ਐਂਡ ਉਹ ਤੁਹਾਡੀ ਕੋਲ ਉਸ ਪਰਸਨ ਦੇ ਨਾਲ ਗੱਲ ਕਰਵਾ ਦੂਗੇ ਕਿ ਜਿਹੜਾ ਉਹ ਲੈਂਗੁਏਜ ਬੋਲਦਾ ਹੋਵੇ। ਐਂਡ ਦੈਨ ਦੈਟ ਵਿਲ ਹੈਲਪ ਯੂ ਦ ਬੈਸਟ ਵੇ। ਉਹਦੇ ਨਾਲ ਤੁਹਾਡੀ ਸਹੀ ਮਦਦ ਜਾਂ ਤੁਹਾਡੀ ਬੈਸਟ ਹੈਲਪ ਜਾਂ ਬੈਸਟ ਮਦਦ ਹੋ ਜਾਊਗੀ। ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਕਿ ਗੱਲ ਬਹੁਤ ਸਿੰਪਲ ਹੁੰਦੀ ਹੈ। ਤੁਹਾਡੇ ਕੋਲ ਸਾਡਾ ਨਾਮ ਪੁੱਛੂਗੇ ਅਤੇ ਫਿਰ ਪੁੱਛੂਗੇ ਕਿ ਕਿਹੜੇ ਨੰਬਰ 'ਤੇ ਤੁਸੀਂ ਗੱਲ ਕਰਨੀ ਆ, ਅਤੇ ਦੇ ਲਾਸਟ ਫॉर योर फ़ोन ਨੰਬਰ, ਕਿਸ ਤਰ੍ਹਾਂ ਦੀ ਰੀਡਿੰਗ ਤੁਸੀਂ ਚਾਹੁੰਦੇ ਆ, ਕਦ ਗੱਲ ਕਰਨਾ ਚਾਹੁੰਦੇ ਆ, ਡੇਟ ਟਾਈਮ ਵਗੈਰਾ ਤੁਹਾਨੂੰ ਦੱਸ ਦੂਗੇ। ਫਿਰ ਉਸ ਹਿਸਾਬ ਦੇ ਨਾਲ ਉਹ ਤੁਹਾਡੀ ਮਦਦ ਕਰ ਦੂਗੀ। ਸੋ ਇਟਸ ਨੋਟ ਟੂ ਕੰਪਲੀਕੇਟਿਡ, ਬਹੁਤ ਹੀ ਬੇਸਿਕ, ਜਿਹਦਾ ਬਹੁਤ ਹੀ ਸਿੰਪਲ ਈਜ਼ੀ ਹੈਗਾ ਆ, ਬਹੁਤ ਮੁਸ਼ਕਿਲ ਨਹੀਂ ਹੈਗਾ। ਬਾਕੀ ਨਹੀਂ ਤਾਂ ਜੇ ਤੁਸੀਂ ਸ਼ੋਅ ਦੇ ਵਿੱਚ ਫ਼ੋਨ ਕਰਨਾ ਚਾਹੁੰਦੇ ਹੈਗੇ ਆ ਤਾਂ ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ, ਐਸੇ ਨੰਬਰ ਦੇ ਉੱਤੇ ਤੁਸੀਂ ਡਾਇਰੈਕਟਲੀ ਫ਼ੋਨ ਕਰ ਸਕਦੇ ਹੈਗੇ ਆ। ਤੁਹਾਡੀ ਕੋਲ ਫਿਰ ਡਾਇਰੈਕਟ ਸਟੂਡੀਓ ਦੇ ਵਿੱਚ ਹੀ ਆਉਣੀ ਹੈਗੀ ਆ। ਐਂਡ ਦੈਨ ਆਲ ਬੀ ਏਬਲ ਟੂ ਟੇਕ ਯੂਰ ਕੋਲ ਹੇਅਰ। ਜਿਹੜੀ ਵੀ ਸਾਡੀ ਗੱਲ ਹੋਊਗੀ ਲਾਈਵ ਹੋਊਗੀ, TV 'ਤੇ ਹੋਊਗੀ। ਇੱਦਾਂ ਨਹੀਂ ਆ ਕਿ ਜੇ ਤੁਸੀਂ ਸੋਚੋ ਕਿ ਅਸੀਂ ਬ੍ਰੇਕ ਦੇ ਵਿੱਚ ਫ਼ੋਨ ਕਰੀਏ, ਅਸੀਂ ਆਫਰ ਆਰਤੀ ਨਾਲ ਗੱਲ ਕਰ ਲਾਂਗੇ। ਆਲ ਦ ਕਨਵਰਸੇਸ਼ਨਸ ਦੈਟ ਵੀ ਹੈਵ ਇਨ ਦ ਲਾਈਵ ਸ਼ੋ ਉਹ ਲਾਈਵ ਹੀ ਹੁੰਦੀਆਂ ਆ, TV 'ਤੇ ਹੀ ਹੁੰਦੀਆਂ ਆ। ਸੋ ਡੈਫੀਨੇਟਲੀ ਗਿਵ ਮੀ ਅ ਕਾਲ, ਅਤੇ ਤੁਸੀਂ ਮੇਰੇ ਨਾਲ ਡਾਇਰੈਕਟ ਗੱਲ ਕਰ ਸਕਦੇ ਆ। ਆਲ ਡੂ ਮਾਈ ਬੈਸਟ ਟੂ ਹੈਲਪ ਯੂ। ਜਿੱਦਾਂ ਕਿ ਤੁਸੀਂ ਜਾਣਦੇ ਆ, ਜੇ ਕੋਈ ਇੱਦਾਂ ਦੀ ਕੋਈ ਸਿਚੁਏਸ਼ਨ ਹੈਗੀ ਜਿਹੜੀ ਤੁਹਾਡੀ ਹੈਲਥ ਦੇ ਨਾਲ ਰਿਲੇਟਿਡ ਆ, ਜਾਂ ਕੋਈ ਸਾਡਾ ਕਰੰਟ ਕੋਰਟ ਕੇਸ ਚੱਲ ਰਿਹਾ ਹੈਗਾ ਆ, ਉਹ ਚੀਜ਼ਾਂ ਦੇ ਬਾਰੇ ਅਸੀਂ ਲਾਈਵ TV 'ਤੇ ਗੱਲ ਨਹੀਂ ਕਰ ਸਕਦੇ ਹੈਗੇ। ਮੈਂ ਪਹਿਲਾਂ ਵੀ ਤੁਹਾਡੇ ਨਾਲ ਇਹ ਗੱਲ ਕਰ ਚੁੱਕੀ ਹਾਂ, ਪਹਿਲਾਂ ਵੀ ਤੁਹਾਨੂੰ ਕਹਿ ਚੁੱਕੀ ਕਿ ਆਫਕਮ ਦੀ ਕਾਫੀ ਰੂਲਸ ਰੈਗੂਲੇਸ਼ਨਸ ਵਗੈਰਾ ਹੁੰਦੀਆਂ ਨੇ ਜੋ ਸਾਨੂੰ ਮੰਨਣੀਆਂ ਪੈਂਦੀਆਂ ਆ। ਸੋ ਆਈ ਕਾਂਟ ਬ੍ਰੇਕ ਦਿਸ ਰੈਗੂਲੇਸ਼ਨਸ। ਸੋ ਉਸ ਰੀਜ਼ਨ ਦੇ ਲਈ ਬੈਟਰ ਇਹੀ ਰਹੂਗਾ ਕਿ ਜਿਹੜਾ ਵੀ ਤੁਸੀਂ ਆਪਣਾ ਸਵਾਲ ਪੁੱਛਣਾ, ਕੁਐਸਚਨ ਪੁੱਛਣਾ, ਜਾਂ ਸਿੰਪਲ ਰੱਖੋ। ਜੇ ਮੈਂ ਉਹਦਾ ਜਵਾਬ ਲਾਈਵ TV 'ਤੇ ਦੇ ਸਕਦੀ ਹਾਂ, ਮੈਂ ਜ਼ਰੂਰ ਦਊਂਗੀ। ਜੇ ਉੱਥੇ ਪਾਬੰਦੀਆਂ ਹੈਗੀਆਂ ਜਾਂ ਕੁਛ ਇੱਦਾਂ ਦੇ ਰਿਸਟ੍ਰਿਕਸ਼ਨਸ ਹੈਗੇ ਨੇ ਕਿ ਜਿਹਦੇ ਵਿੱਚ ਨਾਲ ਸ਼ਾਇਦ ਮੈਂ ਪੂਰੀ ਤਰ੍ਹਾਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੀ ਹੈਗੀ, ਫਿਰ ਮੈਂ ਤੁਹਾਨੂੰ ਉਹਦੇ ਬਾਰੇ 'ਚ ਵੀ ਮੈਂ ਤੁਹਾਨੂੰ ਦੱਸ ਦੂੰਗੀ, ਤੁਹਾਨੂੰ ਕਹਿ ਦੂੰਗੀ। ਬਿਕੋਜ਼ ਇਟਸ ਇੰਪੋਰਟੈਂਟ ਟੂ ਨੋ ਦ ਟਰੂਥ। ਕਿਉਂਕਿ ਜਿਸ ਵੇਲੇ ਮੈਂ ਤੁਹਾਡੇ ਕਾਰਡਸ ਕੱਢਦੀ ਹਾਂ, ਜਿਸ ਵੇਲੇ ਮੈਂ ਤੁਹਾਡੀ ਐਨਰਜੀ ਚੈੱਕ ਕਰਦੀ ਹਾਂ, so much information comes out, ਇੰਨੀ ਜ਼ਿਆਦਾ ਇਨਫੋਰਮੇਸ਼ਨ ਸਾਹਮਣੇ ਆਉਂਦੀ ਹੈਗੀ। ਇਟਸ ਲਾਈਕ ਰੀਡਿੰਗ ਅ ਬੁੱਕ ਅਬਾਊਟ ਅ ਪਰਸਨ। ਪਰ ਉਹਦੇ ਵਿੱਚੋਂ ਵੀ ਸਾਨੂੰ ਦੇਖਣਾ ਪੈਣਾ ਹੈ ਕਿ ਉਹ ਇਨਫੋਰਮੇਸ਼ਨ ਫਿਲਟਰ ਕਰਨੀ ਪੈਂਦੀ ਹੈ ਕਿ ਐਗਜ਼ੈਕਟਲੀ ਵਾਟ ਯੋਰ ਕੁਐਸਚਨ ਇਜ਼। ਕਿਉਂਕਿ ਇੱਕ ਵਾਰੀ ਮੈਨੂੰ ਪਤਾ ਲੱਗ ਗਿਆ ਕਿ ਤੁਹਾਡਾ ਸਵਾਲ ਕੀ ਆ, ਤੁਹਾਡਾ ਕੁਐਸਚਨ ਕੀ ਆ, ਫਿਰ ਮੈਂ ਉਸ ਕੁਐਸਚਨ ਦਾ ਤੁਹਾਨੂੰ ਸਹੀ ਜਵਾਬ ਦੇ ਸਕਦੀ ਹੈਗੀ ਆ, ਨਹੀਂ ਦੈਨ ਵਿਲ ਆਈ ਬੀ ਏਬਲ ਟੂ ਹੈਲਪ ਯੂ। ਪਰ ਜੇ ਤੁਸੀਂ ਮੈਨੂੰ ਇਹੀ ਨਹੀਂ ਦੱਸਿਆ ਕਿ ਤੁਹਾਡਾ ਕੁਐਸਚਨ ਕੀ ਹੈ ਜਾਂ ਪ੍ਰੋਬਲਮ ਕੀ ਹੈਗੀ ਆ, ਫਿਰ ਅਸੀਂ ਉਹਦਾ ਕੋਈ ਨਾ ਕੋਈ ਸੋਲੂਸ਼ਨ ਨਹੀਂ ਲੱਭ ਸਕਾਂਗੇ। ਇੰਨੀ ਗੱਲ ਤੁਸੀਂ ਜ਼ਰੂਰ ਯਾਦ ਰੱਖਣੀ ਹੈਗੀ ਕਿ ਜੇ ਤੁਸੀਂ ਸੱਚੀ ਚਾਹੁੰਦੇ ਆ ਕਿ ਤੁਹਾਡੀ ਲਾਈਫ ਦੇ ਵਿੱਚ ਕੋਈ ਵੀ ਨੈਗੇਟਿਵਿਟੀ ਦੂਰ ਹੋਵੇ ਜਾਂ ਕੋਈ ਵੀ ਪ੍ਰੋਬਲਮ ਜਾਂ ਕੋਈ ਵੀ ਉਲਝਣ ਦੂਰ ਹੋਵੇ, ਫਿਰ ਉਹਦੇ ਲਈ ਤੁਹਾਨੂੰ ਆਪਣੇ ਵੱਲੋਂ ਸਹੀ ਸਟੈਪ ਲੈਣਾ ਪਊਗਾ, ਪੋਜ਼ੀਟਿਵ ਸਟੈਪ ਲੈਣਾ ਪਊਗਾ ਕਿ ਜਿਹਦੇ ਨਾਲ ਤੁਸੀਂ ਉਹ ਜਿਹੜੀ ਨੈਗੇਟਿਵਿਟੀ ਆ ਤੁਸੀਂ ਉਹਨੂੰ ਦੂਰ ਕਰ ਸਕੋ। ਪਰ ਇਫ ਯੂ ਫੀਲ ਐਜ਼ ਇਫ ਦੇयर ਇਜ਼ ਟੂ ਮਚ
ਮਚ ਨੈਗੇਟਿਵਿਟੀ ਇਨ ਯਰ ਲਾਈਫ ਕਿ ਤੁਹਾਡੀ ਲਾਈਫ 'ਚ ਬਹੁਤ ਜ਼ਿਆਦਾ ਉਲਝਣਾ ਜਾਂ ਬਹੁਤ ਜ਼ਿਆਦਾ ਪ੍ਰੋਬਲਮ ਆ, ਚੁੱਪ ਕਰਕੇ ਬੈਠੇ ਨਹੀਂ ਰਹਿਣਾ ਹੈਗਾ। ਹੱਥ 'ਤੇ ਹੱਥ ਧਰ ਕੇ ਬੈਠੇ ਰਹੋਗੇ ਤਾਂ ਉਹਦੇ ਨਾਲ ਕੋਈ ਗੱਲ ਨਹੀਂ ਬਣਨੀ ਹੈਗੀ। ਯੂ ਹੈਵ ਟੂ ਡੂ ਸਮਥਿੰਗ ਅਬਾਊਟ ਇਟ। ਜੇ ਕੋਈ ਪ੍ਰੋਬਲਮ ਲਾਈਫ ਦੇ ਵਿੱਚ ਆਉਂਦੀ ਹੈ ਜਾਂ ਕਿਸੇ ਵੀ ਕਿਸਮ ਦੀ ਕੋਈ ਮੁਸੀਬਤ ਜਾਂ ਮੁਸ਼ਕਿਲ ਆਉਂਦੀ ਹੈਗੀ ਆ, ਸਾਨੂੰ ਉਸੇ ਵੇਲੇ ਉਹਦੇ ਲਈ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜਿਹਦੇ ਨਾਲ ਉਹ ਪ੍ਰੋਬਲਮ ਜਲਦੀ ਤੋਂ ਜਲਦੀ ਦੂਰ ਹੋ ਜਾਵੇ। ਜੇ ਅਸੀਂ ਉਸ ਪ੍ਰੋਬਲਮ ਨੂੰ ਜ਼ਿਆਦਾ ਦੇਰ ਲਈ ਕਿਤੇ ਟਿਕ ਕੇ ਬੈਠਣ ਦਿੰਦੇ ਹਾਂ, ਉਹਨੂੰ ਜ਼ਿਆਦਾ ਉੱਥੇ ਕੰਫਰਟੇਬਲ ਹੋਣ ਦਿੰਦੇ ਹਾਂ, ਦੈਨ ਜਿਹੜੀ ਪ੍ਰੋਬਲਮ ਆ ਇਟ ਬਿਕਮਸ ਸੈਮੀ ਪਰਮਾਨੈਂਟ ਐਂਡ ਗੋਡ ਫੋਰਬਿਡ ਵਿਦ ਟਾਈਮ ਇਟ ਬਿਕਮਸ ਪਰਮਾਨੈਂਟ ਐਜ਼ ਵੈਲ। ਸੋ ਇਸ ਚੀਜ਼ ਤੋਂ ਬਚਣਾ ਸਾਡੇ ਲਈ ਬਹੁਤ ਜ਼ਰੂਰੀ ਆ। ਕਿਤੇ ਇੱਦਾਂ ਨਾ ਹੋਵੇ ਕਿ ਜਿਹੜੀ ਤੁਹਾਡੀ ਲਾਈਫ ਦੇ ਵਿੱਚ ਵੀ ਕੋਈ ਉਲਝਣਾ ਆ ਜਾਂ ਕੋਈ ਪ੍ਰੋਬਲਮ ਹੈਗੀਆਂ ਉਹ ਕੋਈ ਪਰਮਾਨੈਂਟ ਡੈਮੇਜ ਕਰ ਦੇਣ। ਸੋ ਇਹ ਤੋਂ ਪਹਿਲਾਂ ਕਿ ਕੋਈ ਵੀ ਪ੍ਰੋਬਲਮ, ਕੋਈ ਵੀ ਉਲਝਣ ਕੋਈ ਸਟਰੋਂਗ ਡੈਮੇਜ ਕਰੇ ਜਾਂ ਕੋਈ ਪਰਮਾਨੈਂਟ ਡੈਮੇਜ ਕਰੇ, ਉਹ ਤੋਂ ਪਹਿਲਾਂ ਹੀ ਤੁਹਾਨੂੰ ਉਸ ਮੁਸੀਬਤ ਤੋਂ ਛੁਟਕਾਰਾ ਪਾ ਲੈਣਾ ਚਾਹੀਦਾ ਹੈਗਾ। ਜੇ ਤੁਹਾਨੂੰ ਨਹੀਂ ਸਮਝ ਆ ਰਿਹਾ, ਨਹੀਂ ਪਤਾ ਲੱਗ ਰਿਹਾ ਕਿ ਐਗਜ਼ੈਕਟਲੀ ਕਿਹੜਾ ਸਟੈਪ ਲੈਣਾ, ਕਿੱਦਾਂ ਕਰਨਾ ਆ, ਕੀ ਕਰਨਾ ਕੀ ਨਹੀਂ ਕਰਨਾ ਹੈਗਾ, ਦੈਨ ਵਾਈ ਨੋਟ ਆਸਕ ਐਨ ਐਕਸਪਰਟ। ਕਿਸੇ ਤੋਂ ਪੁੱਛ ਲਓ, ਐਟਲੀਸਟ ਲੈਟ ਮੀ ਚੈੱਕ ਯੂਰ ਕਾਰਡਸ ਫॉर ਯੂ, ਲੈਟ ਮੀ ਚੈੱਕ ਯੂਰ ਐਨਰਜੀ ਫॉर ਯੂ। ਦੈਨ ਐਟਲੀਸਟ ਉਸ ਤਰੀਕੇ ਨਾਲ ਤੁਹਾਨੂੰ ਪਤਾ ਹੋਊਗਾ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਜਾ ਕੇ ਕਿਹੜਾ ਸਟੈਪ ਲੈਣਾ ਹੈ ਜਾਂ ਕਿਹੜੇ ਸਟੈਪ ਲੈ ਸਕਦੇ ਹਾਂ ਕਿ ਜਿਹਦੇ ਨਾਲ ਸਰਟਨ ਡਿਫਿਕਲਟੀਜ਼ ਨੂੰ ਅਵੋਇਡ ਕੀਤਾ ਜਾ ਸਕਦਾ ਹੈ ਜਾਂ ਸਰਟਨ ਪ੍ਰੋਬਲਮਸ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈਗਾ ਆ। ਪਰ ਜੇ ਤੁਸੀਂ ਆਪਣੇ ਵੱਲੋਂ ਸਹੀ ਟਾਈਮ 'ਤੇ ਸਹੀ ਕੋਸ਼ਿਸ਼ ਹੀ ਨਹੀਂ ਕਰਨੀ, then you're trying to fight a losing battle. It's going to be impossible to win. Right time ਤੇ right step ਲੈਣਾ ਬਹੁਤ ਜ਼ਰੂਰੀ ਹੈਗਾ ਆ। ਪਿਛਲੇ ਹਫਤੇ ਦੇ ਵਿੱਚ ਹੀ ਮੇਰੇ ਕੋਲ ਇੱਕ ਲੇਡੀ ਆਈ ਸੀਗੀ and I last met her roughly about 2.5 years ago. 2.5 ਸਾਲ ਹੋ ਗਏ ਮੈਨੂੰ ਰਫਲੀ ਨੂੰ, ਜਦੋਂ ਮੈਨੂੰ ਲਾਸਟ ਟਾਈਮ ਉਹ ਮੈਨੂੰ ਆ ਕੇ ਮਿਲੀ ਸੀਗੀ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਆਰਤੀ ਜੀ, ਮੇਰੇ ਘਰ ਦੇ ਵਿੱਚ ਫੈਮਿਲੀ 'ਚ ਬਹੁਤ ਜ਼ਿਆਦਾ ਪ੍ਰੋਬਲਮਾਂ ਵੱਧ ਗਈਆਂ ਹੈਗੀਆਂ ਆ, ਜਿਹੜੇ ਤੁਸੀਂ ਮੈਨੂੰ ਉਦੋਂ ਉਪਾਅ ਦੱਸੇ ਸੀ ਕਿ ਹੁਣ ਮੈਂ ਕਰਨ ਨੂੰ ਤਿਆਰ ਹਾਂ ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਜਲਦੀ ਤੋਂ ਜਲਦੀ ਉਹ ਰੈਮੇਡੀ ਕਰਨਾ। ਐਂਡ ਆਈ couldn't even remember which remedies I had given her 2.5 years ago, to be honest. ਐਂਡ ਜਿਸ ਵੇਲੇ ਮੈਂ ਉਹਨਾਂ ਦੀ ਦੁਬਾਰਾ ਦੀ ਰੀਡਿੰਗ ਕੀਤੀ, ਉਹਨਾਂ ਦੀ ਐਨਰਜੀ ਚੈੱਕ ਕੀਤੀ, it was too late. It was too late for her to do anything. ਮੈਨੂੰ ਕਹਿੰਦੇ ਕਿ ਆਰਤੀ ਜੀ ਤੁਸੀਂ ਮੈਨੂੰ ਆਹ ਉਪਾਅ ਦਿੱਤਾ ਸੀ, ਜੇ ਮੈਂ ਹੁਣ ਕਰਾਂ ਹੁਣ ਨਹੀਂ ਹੈਲਪ ਹੋਊਗੀ। I said no, ਕਿਉਂਕਿ ਜਿਹੜਾ ਉਹ ਟਾਈਮ ਸੀਗਾ ਉਪਾਅ ਕਰਨ ਦਾ, ਉਹ ਟਾਈਮ ਸੀਗਾ ਉਹ ਰਾਈਟ ਰੈਮੇਡੀ ਕਰਨ ਦਾ, the time had gone. So prevention is always better than cure. ਕਦੇ ਵੀ ਸਾਨੂੰ ਰਿਸਕ ਨਹੀਂ ਲੈਣੀ ਚਾਹੀਦੀ ਇੱਦਾਂ ਲਾਈਫ ਦੇ ਵਿੱਚ ਕਿ ਅਸੀਂ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਹੈਗਾ ਕਿ ਚਲੋ ਅੱਜ ਨਹੀਂ ਤਾਂ ਕੱਲ੍ਹ ਕਰ ਲਾਂਗੇ, ਕੀ ਪਤਾ ਕੱਲ੍ਹ ਆਵੇ ਜਾਂ ਨਾ ਆਵੇ, ਸਾਨੂੰ ਕੀ ਪਤਾ। ਜਿਹੜਾ ਟਾਈਮ ਰਾਈਟ ਟਾਈਮ 'ਤੇ ਅਸੀਂ ਰਾਈਟ ਚੀਜ਼ ਕਰ ਸਕਦੇ ਹਾਂ, ਸਾਨੂੰ ਉਹੀ ਕਰਨੀ ਚਾਹੀਦੀ ਹੈਗੀ ਆ। ਸੋ ਟਾਈਮਿੰਗ ਇਜ਼ ਵੈਰੀ ਵੈਰੀ ਇੰਪੋਰਟੈਂਟ, ਸਪੈਸ਼ਲੀ ਵੈਨ ਇਟ ਕਮਸ ਟੂ ਐਨੀ ਸੋਰਟ ਆਫ ਰੈਮੇਡੀਜ਼। ਸੋ ਬਹੁਤ ਇੰਪੋਰਟੈਂਟ ਹੈਗਾ ਕਿ ਤੁਸੀਂ ਰਾਈਟ ਟਾਈਮ 'ਤੇ ਰਾਈਟ ਰੈਮੇਡੀ ਕਰੋ, ਜਿਸ ਵੇਲੇ ਤੁਹਾਨੂੰ ਰੈਕਮੈਂਡ ਕੀਤੀ ਜਾਂਦੀ ਆ ਉਸ ਵੇਲੇ ਕਰਨੀ ਆ। ਇੱਦਾਂ ਨਹੀਂ ਹੁੰਦਾ ਕਿ ਸਿਰਫ ਰੀਡਿੰਗ ਕਰਵਾ ਲਓ ਅਤੇ ਉਹਦੇ ਨਾਲ ਹੀ ਪ੍ਰੋਬਲਮਾਂ ਦੂਰ ਹੋ ਜਾਣਗੀਆਂ। ਇਟ ਡਜ਼ਨਟ ਵਰਕ ਲਾਈਕ ਦੈਟ। ਰੀਡਿੰਗ ਕਰਵਾਉਣ ਦੇ ਨਾਲ ਤੁਹਾਨੂੰ ਸਿਰਫ ਰਸਤੇ ਦੇ ਬਾਰੇ ਪਤਾ ਲੱਗਦਾ ਹੈ ਕਿ ਅਸੀਂ ਕਿਹੜੇ ਰਸਤੇ 'ਤੇ ਚੱਲਣਾ ਹੈ, ਕੀ ਕਰਨਾ ਕੀ ਨਹੀਂ ਕਰਨਾ। ਵੰਸ ਯੂ ਪੁੱਟ ਦ road map, then it's up to you to follow that. ਫਿਰ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਉਹਨੂੰ ਕਿੰਨਾ ਫੋਲੋ ਕਰਦੇ ਆ ਜਾਂ ਆਪਣੇ ਵੱਲੋਂ ਕਿੰਨੀ ਕੋਸ਼ਿਸ਼ ਕਰਦੇ ਹੈਗੇ ਆ। ਪਰ ਜੇ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਨਾ, ਟਰਾਈ ਨਹੀਂ ਕਰਨਾ ਜਾਂ ਸਹੀ ਤਰੀਕੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਲਾਈਫ ਵਿੱਚ ਤੁਸੀਂ ਖੁਦ ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ, then ਸਾਰਾ ਕੁਝ ਆਟੋਮੈਟਿਕਲੀ ਨਹੀਂ ਹੁੰਦਾ ਹੈਗਾ। You need to make things happen. That's what's really important. ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡੀ ਲਾਈਫ ਦੇ ਵਿੱਚ ਸਹੀ ਸਟਰੋਂਗ ਜਾਂ ਪੋਜ਼ੀਟਿਵ ਐਨਰਜੀ ਆਵੇ, ਫਿਰ ਤੁਹਾਨੂੰ ਉਹਦੇ ਲਈ ਤੁਹਾਨੂੰ ਆਪਣੇ ਵੱਲੋਂ ਖੁਦ ਸਹੀ ਕੋਸ਼ਿਸ਼ ਕਰਨੀ ਪਊਗੀ, ਸਟਰੋਂਗ ਕੋਸ਼ਿਸ਼ ਕਰਨੀ ਪਊਗੀ, ਫਿਰ ਹੀ ਕਿਤੇ ਕਿ ਗੱਲ ਬਣਨੀ ਹੈਗੀ ਆ। ਯਾਦ ਰੱਖਣਾ, ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰਾਂ। ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਕਿੰਨੀ ਵਾਰੀ ਲੋਕਾਂ ਦੇ ਮਨ 'ਚ ਇਹ ਵੀ ਵਹਿਮ ਆਉਂਦਾ ਹੈਗਾ ਕਿ ਅਸੀਂ ਆਰਤੀ ਨਾਲ ਗੱਲ ਕਰ ਲਈ ਆ, TV 'ਤੇ ਗੱਲ ਕਰ ਲਈ ਆ, ਜਾਂ ਅਸੀਂ ਆਫਿਸ ਆ ਕੇ ਮਿਲ ਚੁੱਕੇ ਹੈਗੇ ਆ, ਹੁਣ ਉਹਦੇ ਨਾਲ ਸਾਡੀ ਪ੍ਰੋਬਲਮ ਦੂਰ ਹੋ ਜੂਗੀ। ਬਟ ਦ ਟਰੂਥ ਆਫ ਦ ਮੈਟਰ ਇਜ਼ ਕਿ ਸਿਰਫ ਗੱਲ ਕਰਨ ਦੇ ਨਾਲ ਪ੍ਰੋਬਲਮ ਦੂਰ ਨਹੀਂ ਹੁੰਦੀ ਹੈਗੀ। ਜਿਹੜੇ ਕਰਮ ਆ, ਉਹ ਜਦੋਂ ਤੁਸੀਂ ਆਪਣੇ ਸਹੀ ਕਰਮ ਕਰਾਂਗੇ ਉਹਦੇ ਨਾਲ ਪ੍ਰੋਬਲਮ ਦੂਰ ਹੋਊਗੀ। ਕਿਉਂਕਿ ਜੇ ਤੁਸੀਂ ਆਪਣੀ ਕਿਸਮਤ ਨੂੰ ਬਦਲਣਾ ਚਾਹੁੰਦੇ ਆ, ਆਪਣੀ ਕਿਸਮਤ ਨੂੰ ਚੇਂਜ ਕਰਨਾ ਚਾਹੁੰਦੇ ਆ, ਉਹਦੇ ਲਈ ਸਹੀ ਕਰਮ ਕਰਨਾ ਬਹੁਤ ਜ਼ਰੂਰੀ ਹੈਗਾ ਆ। ਤਾਂ ਹੀ ਅਸੀਂ ਸ਼ੋਅ ਦਾ ਨਾਮ ਰੱਖਿਆ ਕਿਸਮਤ ਕਰਮਾ। ਕਿਉਂ? ਕਿਉਂਕਿ ਜੇ ਤੁਸੀਂ ਆਪਣੀ ਕਿਸਮਤ ਚਮਕਾਉਣਾ ਚਾਹੁੰਦੇ ਆ, ਜੇ ਤੁਸੀਂ ਆਪਣੀ ਕਿਸਮਤ ਬਣਾਉਣਾ ਚਾਹੁੰਦੇ ਆ, ਉਹਦੇ ਲਈ ਸਹੀ ਕਰਮ ਕਰਨਾ ਬਹੁਤ ਜ਼ਰੂਰੀ ਆ। ਅਤੇ ਉਹ ਸਹੀ ਕਰਮ ਕੋਈ ਹੋਰ ਨਹੀਂ ਕਰ ਸਕਦਾ, ਮੈਂ ਨਹੀਂ ਤੁਹਾਡੇ ਲਈ ਕਰ ਸਕਦੀ ਹੈਗੀ, ਕੋਈ ਹੋਰ ਨਹੀਂ ਕਰ ਸਕਦਾ, ਉਹ ਤੁਹਾਨੂੰ ਖੁਦ ਕਰਨੇ ਪਊਗੇ। ਯੂ ਵਿਲ ਹੈਵ ਟੂ ਟੇਕ ਦ ਰਾਈਟ ਸਟੈਪਸ ਯੋਰਸੈਲਫ। ਉਹਦੇ ਨਾਲ ਤੁਹਾਡੀ ਮਦਦ ਹੋਊਗੀ। ਜਦੋਂ ਤੁਸੀਂ ਬਿਮਾਰ ਵੀ ਹੁੰਦੇ ਆ, ਤੁਸੀਂ ਡਾਕਟਰ ਦੇ ਕੋਲ ਜਾਂਦੇ ਆ, ਡਾਕਟਰ ਤੁਹਾਨੂੰ ਦਵਾਈ ਲਿਖ ਦੂਗਾ, ਪਰ ਉਹਨੇ ਤੁਹਾਡੇ ਘਰ ਆ ਕੇ ਚੈੱਕ ਨਹੀਂ ਕਰਨਾ ਕਿ ਤੁਸੀਂ ਦਵਾਈ ਲਿੱਤੀ ਆ ਕਿ ਨਹੀਂ ਲਿੱਤੀ ਹੈਗੀ। ਸੋ ਦੈਟ ਇਜ਼ ਸਮਥਿੰਗ ਦੈਟ ਯੂ ਵਿਲ ਨੀਡ ਟੂ ਡੂ ਯੋਰਸੈਲਫ। ਉਹ ਜਿਹੜਾ ਰਿਸਪੋਂਸੀਬਿਲਿਟੀ ਆ ਸਹੀ ਕਰਮ ਕਰਨ ਦੀ, ਉਹ ਤੁਹਾਡੇ ਉਹ ਤੁਹਾਡੀ ਰਿਸਪੋਂਸੀਬਿਲਿਟੀ ਹੈ। ਦੈਟਸ ਔਨ ਯੋਰ ਸ਼ੋਲਡਰਸ। ਸੋ ਯੂ ਨੀਡ ਟੂ ਮੇਕ ਸ਼ੋਰ ਦੈਟ ਯੂ ਟੇਕ ਅਕਾਊਂਟੇਬਿਲਿਟੀ ਫੋਰ ਦੈਟ।
ਤੁਸੀਂ ਆਪਣੇ ਵੱਲੋਂ ਸਹੀ ਟਾਈਮ ਤੇ ਸਹੀ ਕਰਮ ਕਰੋ ਤੇ ਤੁਹਾਡੀ ਲਾਈਫ ਆਪਣੇ ਆਪ ਪੋਜ਼ਿਟਿਵ ਹੋ ਜੂਗੀ। ਪਰ ਜੇ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਨਾ, ਟਰਾਈ ਨਹੀਂ ਕਰਨਾ ਤੇ ਇਹੀ ਸੋਚੀ ਜਾਣਾ ਹੈਗਾ ਕਿ ਆਪਣੇ ਆਪ ਸਾਰਾ ਕੁਝ ਠੀਕ ਹੋ ਜਾਊਗਾ ਜਾਂ ਰੱਬ ਆ ਕੇ ਕਰੂਗਾ। ਰੱਬ ਵੀ ਤੁਹਾਨੂੰ ਮੈਂ ਕਹੂੰਗੀ ਉਹਨਾਂ ਦੀ ਮਦਦ ਕਰਦਾ ਕਿ ਜਿਹੜੇ ਆਪਣੀ ਮਦਦ ਖੁਦ ਕਰਦੇ ਹੈਗੇ ਆ। ਰੱਬ ਵੀ ਤੁਹਾਨੂੰ ਰਸਤਾ ਦਿਖਾ ਸਕਦਾ ਹੈਗਾ ਆ, but he's not gonna do everything for you। ਕਿੰਨਾ ਕੁਛ ਤਾਂ ਪਰਮਾਤਮਾ ਆਲਰੇਡੀ ਸਾਡੇ ਲਈ ਕਰਦਾ ਹੈਗਾ ਆ, ਪਰ ਕੁਝ ਚੀਜ਼ਾਂ ਸਾਨੂੰ ਆਪਣੀ ਫ੍ਰੀ ਵਿਲ ਦੇ ਨਾਲ ਵੀ ਕਰਨੀਆਂ ਪੈਂਦੀਆਂ ਆ। ਇੱਦਾਂ ਨਹੀਂ ਹੈ ਕਿ ਅਸੀਂ ਬਾਰ-ਬਾਰ ਪ੍ਰੋਬਲਮ ਦੇ ਵਿੱਚ ਫਸੀ ਜਾਈਏ ਤੇ ਰੱਬ ਨੂੰ ਕਹੀ ਜਾਏ ਕਿ ਮੈਨੂੰ ਹੁਣ ਬਚਾ, ਮੈਨੂੰ ਹੁਣ ਬਚਾ। God who maybe save us once or twice, ਪਰ ਉਹਨੇ ਬਾਰ-ਬਾਰ ਨਹੀਂ ਬਚਾਉਣਾ ਨਾ, ਕਿਉਂਕਿ ਅਸੀਂ ਜੇ ਆਪਣੀ ਗਲਤੀਆਂ ਤੋਂ ਸਿੱਖਦੇ ਹੀ ਨਹੀਂ ਫਿਰ ਅਸੀਂ ਕਿੱਦਾਂ ਅੱਗੇ ਜਾ ਸਕਦੇ ਹਾਂ, ਕਿੱਦਾਂ ਅੱਗੇ ਵੱਧ ਸਕਦੇ ਹੈਗੇ ਆ। ਸੋ that is something that we need to be very wary of and careful with। ਚਲੋ ਸਿੱਧਾ ਚੱਲਦੇ ਸੀ ਆਪਣੇ ਅੱਜ ਦੇ ਪਹਿਲੇ ਲੱਕੀ ਕਾਲਰ ਦੇ ਕੋਲ। ਹੈਲੋ ਜੀ। Hello. I just wanted to know about my marriage situation. Yes, of course. And when are you looking to get married? I don't know. I just keep on. I met someone 2 years ago. And are you still speaking to him now? Or? आप हिंदी जानते हैं? वो कुछ इमोशनल हो गई। Okay. वो 3 बार उसको मिले वो लड़के, राइट मिले लड़के, और फिर से उसका मेस हो गया। और फिर अभी she is turning 32, so she is too much worried about her marriage life. जी, तो अभी इसके रिश्ते की बात कहीं चल रही है? अभी बात हो रही है कहीं पर मैरिज की? नहीं हो रही कहीं पे। कितने ही लड़के हैं लेकिन कोई ऐसा नहीं। वो बहुत पढ़ी लिखी है, हाँ, मास्टर है इंजीनियरिंग में, और बहुत अच्छा सा काम है, लेकिन उसके हिसाब से कोई लड़के अच्छे नजर में नहीं आ रहे। ओके, आप ऐसा करना। I did meet someone recently, but it still didn't work out. Okay. He just literally just left. Okay, so it was just maybe like a briefing conversation, and that was it. No, we were dating for 6 months. Okay. That was my longest time that I've met a guy. Otherwise, it's just meeting a guy for a coffee or something like that. Right. And then before that, I met someone for 4 months, and I was almost engaged to him. Huh. That was 2 years ago. Wow. But it's nothing seems to go forward in that sense. Okay, let me have a look for you, and then I can check your energy. I'll check your cards for you, and I'll let you know what I pick up from there. But has there ever been a case where you've actually got engaged to the person, or it's not reached that stage yet even? Yes, it has. 2 years ago. Okay, so yeah, okay. It has. Okay, so 2 years ago the engagement did take place, but then it broke off. Yes, that's right. Yeah. But it wasn't official. It was official on my side, but it wasn't official on his side. Okay. He didn't tell his all the other family members, distant families, but we ended up telling everyone. It was like a small house, between the houses, basically families, Right. little family. Yeah. Okay, no problem. Keep focusing on this for me. Just tell me when to stop on the first card, and we'll take it forward from there. I'll just start now. Thank you. Stop. Thank you. That's your first card. And once again for your second card, please. Stop. Perfect. And once again for your third card, please. That's great. These are your 3 cards. What I'll do is I'll just take out some extra cards for you as well, so that I can tell you in a bit more detail. Let's have a look. Okay, to be honest, the way that is coming up in your cards at the moment, one thing that I am seeing for you is that according to your Kismat, like according to your destiny, according to your luck, your marriage actually should have happened quite a while ago. So your marriage window has been open for a long time. So your marriage should have actually taken place. It should have actually happened a while ago. The reason why I'm seeing that things are not manifesting and not moving forward, it's not because you're a bad person, or you can't, you're not able to communicate with anyone, or you're not trying hard enough from your side. It's nothing like that. The energy that I'm seeing that's blocking you is almost like a dark energy that I'm sensing.
So because of that, I'm saying that even if it does get to the point where somehow you manage to kind of meet the person, say, even a few times, even after that, it's almost like it's all going to fizzle out. I'm not seeing anything strong coming from there. Even if you were to do, say, a few remedies, because it's there's quite a few sort of simple remedies that one can do in order to get married, because your marriage window is open. So getting married is not going to be a big issue, I'm not seeing. But if you do end up using some, say, simple remedies to get married, it's quite likely, God forbid, but it's quite likely that marriage is not going to last. So one thing I would strongly recommend for yourself is that whenever you get a chance, definitely speak to me off air, because what I'll do for you, I'll do your detailed reading for you, and once I've done your detailed reading, we'll find out where this dark energy is coming from, because I'm definitely seeing from the way that your cards are, it's almost like maybe something of yours has been used against you to put some sort of a block in your relationship path, in your marriage path. And that's what's stopping you from kind of going forward and moving forward in this aspect of life. So definitely whenever you get a chance, do speak to me off air, and hopefully we'll take things forward from there. But in the meantime, what I would recommend for yourself is that if you... dating someone for 6 months. Yeah. You can date them for even, say, forget 6 months, for 6 years. But despite being really close to them and knowing them for so long, that person would either just walk away, or things will fizzle out, or there'll be some sort of any excuse would be used, but the marriage won't take place. And Because the marriage path is blocked. So even knowing someone is not going to be, even if you say to the other person, I'll compromise, I'll agree to anything that you want me to do, even then that person will walk away. Because the way that your path is, your marriage path is actually blocked at the moment. It's not your kismat, so it's not like as if it's in your destiny to not get married. Every cell in your body is telling you you're ready to get married, and I do feel from your destiny, from your kismat, you should be married by now, to be honest. The reason why you're not is there because I'm picking up some dark energy that is there that's causing a blockage in your marriage. Now it's important to explore exactly what this blockage is and where it's come from, and then we will be able to eliminate that negativity, or that path that is there, that is being blocked. We'll be able to eliminate the negativity from there, so that you'll be able to move forward. Otherwise, you'll have people approaching you, you'll get to speak to people, but nothing's really going to manifest too strongly or too much. I'm not sensing that anything will turn into a marriage. But God forbid, if you were to do a few odd remedies here and there, then you could end up getting married, but then that marriage is not going to last. It's only because the marriage path has been blocked for such a long time. So it's important to find out, even if you don't want to know who blocked the marriage path or why they blocked the marriage path, it's important to know at least a solution on how to break that blockage so you can be free again. Because otherwise that blockage will remain. So for that, definitely whenever you get a chance, do speak to me off air, and then hopefully we'll take things forward from there. But until then, I would say to you, it's not that I would say that maybe stop talking to people or stop meeting people. If somebody does come across your life, definitely do try to get to... Yes. Hello? yeah, hi. And the thing is that about 3-4 years ago, I asked you again because I was seeing 2 guys at the same time. Yes. And you said none of them are right for me, and Yeah. I shall find someone when I'm 32, and it's Yeah. more likely for me to get married when I'm 32. Yeah. Now I'm 32, and now there's another problem. Yeah, it's just because the blockage is there. The blockage is there, so that's why even if the people come into your life, they're not going to be right for you. Okay. Even then, I must have told you to speak to me off air, because the blockage is still there. Sure. And if you had spoken to me off air back then, you would have been... Okay, I'll speak to you Yeah. off air. Yeah? All right, speak to me off and hopefully we'll take it forward from there. Thank you so much. God bless you. This is a perfect example of when I say that do the right thing at the right time. If you wait, say 4 years or something just to speak to me off air, then you're putting your life on hold for that much time. It's not worth the risk. ਪਹਿਲਾਂ ਹੀ ਗੱਲ ਕਰ ਲਓ, better ਹੋਗਾ. ਚਲੋ ਹੁਣ ਮੈਂ ਜਾ ਰਹੀ ਹਾਂ ਛੋਟੇ ਜਿਹੇ break ਤੇ ਵਾਲਾ ਸੀਗਾ, ਛੋਟੇ short break. Keep in touch with friends and family across Europe with Leica Mobile's new EU Plus bundle for only £35. EU Plus bundle gives you unlimited calls to the UK and Europe, 3 GB of data and unlimited text to the
If you're a landlord, you need specialist insurance. With Direct Line Landlord Insurance, if something goes wrong, we're ready to help. With your own specialist claims handler to help get your property back in order and keep your rent coming in. So whether you have one rental property or lots of them, if you find a cheaper quote, we guarantee to beat it by 10%. So take the Direct Line. वेस्ट लंदन की शान ईलिंग रोड पर 30 अप्रैल को ईलिंग फेस्टिवल का आयोजन किया जा रहा है। जी हाँ, 30 अप्रैल की शाम 3 बजे से एमए टीवी के साथ चले आइए और इस फेस्टिवल का आनंद लीजिए वेस्ट लंदन के मिनी गुजरात में। What's that? Buy your car or home insurance through Confused.com and get a free Brian toy. I don't know how I'm going to get you to school now. What are you doing? No. No matter where, no matter when, you can always rely on Green Flag Rapid Breakdown Response. Plus, get up to 40% off when you buy online. Green Flag, no matter what. Pure Heaven. Non-alcoholic celebration drinks. All the fun without the alcohol. Pure Heaven. Make every moment a sparkling moment. Now available at selected Tesco stores and Amazon. Energy price slashed. The uplifting drink to get you through the day. Bulldog Energy Drink with taurine. Available at leading wholesalers across the UK. Bulldog, the power to topple. Energy drink with taurine. Bulldog, sheer energy. Khan, and you're watching Kismat Karma. नमस्कार जी, सत श्री अकाल जी। उम्मीद करते ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਊਗਾ। ਤੁਹਾਨੂੰ ਸਾਰਿਆਂ ਨੂੰ ਯਾਦ ਦਿਲਾ ਦੂੰ ਕਿ ਤੁਸੀਂ ਅਜੇ ਵੀ ਲਾਈਵ ਸ਼ੋਅ 'ਚ ਹਿੱਸਾ ਲੈਣਾ ਚਾਹੁੰਦੇ ਆ ਤੇ ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ, ਐਸੇ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। I'll do my absolute best to help you in every way I can। ਪਰ ਯਾਦ ਰੱਖਣਾ, ਮੈਂ ਤੁਹਾਡੀ ਮਦਦ ਤਾਂ ਹੀ ਕਰ ਸਕਦੀ ਹਾਂ if you communicate with me, if you get in touch with me। ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਜਾਂ ਦੱਸਦੇ ਨਹੀਂ ਹੈ ਕਿ ਆਰਤੀ ਜੀ ਆਹ ਉਲਝਣ ਹੈ ਜਾਂ ਆਹ ਪ੍ਰੋਬਲਮ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਟਸ ਯੋਰ ਲਾਈਫ ਐਂਡ ਇਟਸ ਅਪ ਟੂ ਯੂ ਵਾਟ ਯੂ ਵਾਂਟ ਟੂ ਡੂ ਵਿਦ ਇਟ। ਜੇ ਤੁਸੀਂ ਸੱਚੀ ਆਪਣੀ ਲਾਈਫ ਨੂੰ ਪੋਜ਼ੀਟਿਵ ਜਾਂ ਸਟਰੋਂਗ ਬਣਾਉਣਾ ਚਾਹੁੰਦੇ ਹੈਗੇ ਆ, ਦੈਨ ਡੈਫੀਨੇਟਲੀ ਡੂ ਸਮਥਿੰਗ ਅਬਾਊਟ ਇਟ, ਮੇਕ ਥਿੰਗਸ ਮੂਵ ਫੋਰਵਰਡ ਅਤੇ ਆਪਣੇ ਵੱਲੋਂ ਸਹੀ ਕੋਸ਼ਿਸ਼ ਕਰੋ। ਜਿੱਦਾਂ ਕਿ ਬ੍ਰੇਕ ਤੋਂ ਪਹਿਲਾਂ ਉਹ ਯੰਗ ਲੇਡੀ ਨਾਲ ਮੈਂ ਗੱਲ ਕਰ ਰਹੀ ਸੀਗੀ, ਜੇ ਤੁਸੀਂ ਮੇਰੇ ਨਾਲ 2 ਸਾਲ ਪਹਿਲਾਂ ਜਾਂ 4 ਸਾਲ ਪਹਿਲਾਂ ਗੱਲ ਕਰ ਚੁੱਕੇ ਆ, ਦੈਨ ਐਕਟ ਔਨ ਦੈਟ ਇਨਫੋਰਮੇਸ਼ਨ। ਜੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਗਈ ਆ, ਉਹ ਸਿਰਫ ਤਾਂ ਨਹੀਂ ਦਿੱਤੀ ਗਈ ਹੈਗੀ ਬਿਕੋਜ਼ ਇਟਸ ਨਾਈਸ ਟੂ ਲਿਸਨ ਟੂ। Act on that information, do something about it, because if you don't do anything about it, you're wasting opportunities. You know, ਫਿਰ ਇੱਦਾਂ ਫਿਰ ਕਈ ਵਾਰੀ ਜ਼ਿੰਦਗੀ ਦੇ ਕਿੰਨੇ ਸਾਲ ਜਾਂ ਕਿਹੜੇ ਇੰਪੋਰਟੈਂਟ ਸਾਡੀ ਜ਼ਿੰਦਗੀ ਦਾ ਜਿਹੜਾ ਟਾਈਮ ਹੁੰਦਾ ਆ, ਉਹ ਸਾਡਾ ਵੇਸਟ ਹੋ ਜਾਂਦਾ ਆ, ਬਰਬਾਦ ਹੋ ਜਾਂਦਾ ਹੈਗਾ ਆ। ਇਹ ਸਿਰਫ ਇਹਨਾਂ ਦੇ ਨਾਲ ਨਹੀਂ ਹੋਏ, ਪਰ ਮੇਰੇ ਸਮਝ ਆਉਂਦਾ ਕਿੰਨੇ ਕੇਸ ਆ ਚੁੱਕੇ ਹੈਗੇ ਕਿ ਜਿਨ੍ਹਾਂ ਦੀ ਲਾਈਫ ਦੇ ਵਿੱਚ ਇੱਦਾਂ ਹੋ ਜਾਂਦਾ। ਸਮਟਾਈਮਸ ਦੇ ਲੀਵ ਥਿੰਗਸ ਟੂ ਲੇਟ। You know, ਫਿਰ ਕਦੇ ਵੀ ਸਾਨੂੰ ਲਾਈਫ ਦੇ ਵਿੱਚ ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ ਵੀ ਲੀਵ ਥਿੰਗਸ ਟੂ ਲੇਟ, ਕਿ ਅਸੀਂ ਸੋਚੀਏ ਕਿ ਬਾਅਦ 'ਚ ਕਰ ਲਾਂਗੇ, ਬਾਅਦ 'ਚ ਕਰ ਲਾਂਗੇ। ਬਾਅਦ 'ਚ ਕਦੇ ਵੀ ਨਹੀਂ ਆਊਗਾ। ਕੱਲ੍ਹ ਜਿਸੇ ਕਹੋਗੇ ਨਾ ਕੱਲ੍ਹ ਦੇ ਬਾਰੇ, ਕੱਲ੍ਹ ਇਹਦੇ ਬਾਰੇ 'ਚ ਸੋਚਾਂਗੇ, ਕੱਲ੍ਹ ਨਹੀਂ ਆਉਣਾ ਹੈਗਾ ਕਦੇ ਵੀ। You know, so ਇਹ ਇੰਪੋਰਟੈਂਟ ਚੀਜ਼ ਹੈਗੀ ਆ ਕਿ ਇਫ ਯੂ ਕੈਨ ਟਰਾਈ ਟੂ ਟੇਕ ਅ ਸਟੈਪ ਸੂਨਰ ਰਾਦਰ ਦੈਨ ਲੇਟਰ। ਪਹਿਲਾਂ ਤੋਂ ਪਹਿਲਾਂ ਤੁਸੀਂ ਆਪਣੇ ਵੱਲੋਂ ਤੁਸੀਂ ਖੁਦ ਬ ਖੁਦ ਹੀ ਤੁਸੀਂ ਸਹੀ ਸਟੈਪ ਲੈ ਲਓ, ਪੋਜ਼ੀਟਿਵ ਸਟੈਪ ਲੈ ਲਓ, ਅਤੇ ਫਿਰ ਕਿਤੇ ਕਿ ਗੱਲ ਬਣਨੀ ਹੈਗੀ ਆ। ਕਿੰਨੀ ਵਾਰੀ ਮੇਰਾ ਇੱਦਾਂ ਹੁੰਦਾ ਕਿ ਜਿਸ ਵੇਲੇ ਮੈਂ ਸ਼ੋਅ ਵੀ ਕਰਦੀ ਹੁੰਦੀ ਹਾਂ, ਹੁਣ ਜਦੋਂ ਬ੍ਰੇਕ ਦੇ ਵਿੱਚ ਤੁਹਾਡੇ ਮੈਸੇਜਿਸ ਪੜ੍ਹ ਰਹੀ ਸੀਗੀ, ਬਹੁਤ ਲੋਕ ਫੇਸਬੁੱਕ ਦੇ ਜ਼ਰੀਏ ਕਾਫੀ ਮੈਨੂੰ ਮੈਸੇਜਿਸ ਇਨਬੋਕਸ ਕਰਦੇ ਕਿ ਆਰਤੀ ਜੀ ਯੂ ਨੋ ਮੈਨੂੰ ਜੋਬ ਕਦ ਮਿਲੂਗੀ, ਜਾਂ ਸਾਡੇ ਘਰ ਦੇ ਵਿੱਚ ਆ ਖੁਸ਼ੀ ਕਦ ਆਊਗੀ, ਜਾਂ ਅਸੀਂ ਗੱਡੀ ਕਦ ਖਰੀਦਾਂਗੇ। ਵੇਰੀਅਸ ਡਿਫਰੈਂਟ ਕੁਐਸਚਨਸ ਪੀਪਲ ਆਸਕ।
ਬਟ ਐਟ ਦੀ ਐਂਡ ਆਫ ਦ ਡੇ ਮੈਂ ਹਮੇਸ਼ਾ ਸ਼ੋਅ ਦੇ ਵਿੱਚ ਤੁਹਾਨੂੰ ਕਹਿੰਦੀ ਹਾਂ, ਤੁਸੀਂ ਸ਼ੋਅ ਦੇਖ ਰਹੇ ਆ, ਤੁਹਾਨੂੰ ਪਤਾ ਲਾਈਵ ਸ਼ੋਅ ਆ ਰਿਹਾ ਹੈਗਾ ਆ, ਸਕਰੀਨ ਦੇ ਥੱਲੇ ਨੰਬਰ ਵੀ ਲਿਖਿਆ ਆ ਰਿਹਾ ਹੈਗਾ ਆ, ਗਿਵ ਮੀ ਅ ਕਾਲ ਐਂਡ ਆਸਕ ਮੀ, ਕਿਉਂਕਿ ਇੱਦਾਂ ਦੇ ਜਿਹੜੇ ਕੁਐਸਚਨ ਹੈਗੇ ਆ ਇਹਨਾਂ ਦਾ ਜਵਾਬ ਦੇਣ ਦੇ ਲਈ ਮੈਨੂੰ ਤੁਹਾਡੀ ਐਨਰਜੀ ਚੈੱਕ ਕਰਨੀ ਪਊਗੀ। ਇਟਸ ਓਨਲੀ ਵਨਸ ਆਈ ਡੂ ਯੋਰ ਰੀਡਿੰਗ ਐਮ ਆਈ ਏਬਲ ਟੂ ਹੈਲਪ ਯੂ। ਜੇ ਮੈਂ ਤੁਹਾਡੀ ਰੀਡਿੰਗ ਨਹੀਂ ਕੀਤੀ ਮੈਂ ਤੁਹਾਡੀ ਮਦਦ ਕਿੱਦਾਂ ਕਰੂੰਗੀ? You know, so that is something that's very important. So let me do your reading first. Let me check your energy first. Let me see what's going on. Then I can guide you. Then I can let you know. But even then, मैं ਤੁਹਾਨੂੰ सिर्फ guide कर सकती ਹਾਂ। ਤੁਹਾਡੀ ਮਰਜ਼ੀ ਹੈ ਕਿ ਤੁਸੀਂ ਉਸ guidance ਨੂੰ follow ਕਰਦੇ ਆ ਕਿ ਨਹੀਂ ਕਰਦੇ ਹੈ, ਕਿ ਕੋਈ ਕਿਸੇ ਨੂੰ force ਨਹੀਂ ਕਰ ਸਕਦਾ ਹੈ ਕਿ ਨਹੀਂ ਤੁਸੀਂ ਇੱਦਾਂ ਹੀ ਕਰਨਾ ਹੈ, ਤੁਸੀਂ ਉੱਦਾਂ ਹੀ ਕਰਨਾ ਹੈ। इट्स अप टू यू what you want to do in life। ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਰਾਈਟ ਡਾਇਰੈਕਸ਼ਨ ਲੈਣਾ ਚਾਹੁੰਦੇ ਆ ਜਾਂ ਆਪਣੇ ਵੱਲੋਂ ਸਹੀ ਕੋਸ਼ਿਸ਼ ਕਰਨਾ ਚਾਹੁੰਦੇ ਹੈਗੇ ਆ, ਤੁਸੀਂ ਆਪਣੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਜ਼ਰੂਰ ਲੈ ਕੇ ਆ ਸਕਦੇ ਆ ਜਿਹੜੀ ਆਉਣੀ ਚਾਹੀਦੀ ਹੈਗੀ ਆ। ਪਰ ਜੇ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਨਾ ਜਾਂ ਆਪਣੇ ਵੱਲੋਂ ਟਰਾਈ ਨਹੀਂ ਕਰਨਾ ਹੈਗਾ, ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਹੈਗੀ ਆ। ਇਟਸ ਯੋਰ ਲਾਈਫ ਐਂਡ ਇਟਸ ਅਪ ਟੂ ਯੂ what you want to do with it। don't waste it। ਜੇ ਅੱਜ ਤੁਹਾਡੇ ਕੋਲ ਕੋਈ ਓਪਰਚੁਨਿਟੀ ਹੈਗੀ ਆ, you can work harder at it to turn it into a golden opportunity। ਪਰ ਜੇ ਤੁਸੀਂ ਉਹਦਾ ਪੂਰਾ ਫਾਇਦਾ ਨਹੀਂ ਉਠਾ ਰਹੇ ਹੈਗੇ, then it's not going to turn into a golden opportunity, is it? ਉਹਨੇ ਉੱਥੇ ਬੈਠੇ ਰਹਿਣੇ ਹੈਗਾ ਆ। and sometimes some people even miss out on a normal opportunity ਕਿਉਂਕਿ ਉਹ right time ਤੇ right step ਨਹੀਂ ਲੈਂਦੇ ਹੈਗੇ। when that window of luck is open, ਉਸ ਟਾਈਮ 'ਤੇ ਤੁਹਾਨੂੰ ਸਹੀ ਸਟੈਪ ਲੈਣਾ ਚਾਹੀਦਾ ਹੈਗਾ ਆ। ਅਦਰਵਾਈਜ਼ ਸਿੰਪਲੀ ਥਿੰਗਸ ਆਰ ਨੋਟ ਗੋਇੰਗ ਟੂ ਵਰਕ। ਯੂ ਨੋ ਲਾਈਫ 'ਚ ਤੁਸੀਂ ਅੱਗੇ ਨਹੀਂ ਜਾਓਗੇ ਜਾਂ ਅੱਗੇ ਵੱਧ ਨਹੀਂ ਸਕਾਂਗੇ। ਫਿਰ ਮੇਰੇ ਸਾਹਮਣੇ ਇੱਦਾਂ ਦੇ ਵੀ ਕਿੰਨੇ ਵਾਰੀ ਕੇਸ ਆਉਂਦਾ ਹੈਗਾ ਕਿ ਜਿੱਥੇ ਕੁਛ ਲੋਕ ਮੈਨੂੰ ਆ ਕੇ ਕਹਿੰਦੇ ਕਿ ਆਰਤੀ ਜੀ ਅਸੀਂ ਪੂਰੀ ਲਾਈਫ ਬਹੁਤ ਸਟਰਗਲ ਕੀਤੀ ਪਰ ਸਾਡਾ ਕੁਛ ਨਹੀਂ ਬਣਿਆ, ਸਾਨੂੰ ਕੁਛ ਨਹੀਂ ਮਿਲਿਆ। ਐਂਡ ਸਮਟਾਈਮਸ ਦ ਰੀਜ਼ਨ ਫੋਰ ਇਟ ਇਜ਼ ਦਿਸ, ਕਿਉਂਕਿ ਤੁਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਨਹੀਂ ਲੈਂਦੇ ਹੈਗੇ। ਯੂ ਨੋ ਬਹੁਤ ਔਖਾ ਆ ਇਸ ਚੀਜ਼ ਨੂੰ ਡਾਈਜੈਸਟ ਕਰਨਾ ਜਾਂ ਇਸ ਚੀਜ਼ ਨੂੰ ਬਿਲੀਵ ਕਰਨਾ, ਕਿਉਂਕਿ ਬਹੁਤ ਲੋਕ ਦੂਸਰਿਆਂ ਨੂੰ ਬਲੇਮ ਕਰਨਾ ਚਾਹੁੰਦੇ ਆ ਕਿ ਦੂਸਰਿਆਂ ਦੀ ਵਜ੍ਹਾ ਨਾਲ ਸਾਡੇ ਉੱਤੇ ਮੁਸੀਬਤ ਆਈ ਹੈ ਜਾਂ ਪ੍ਰੋਬਲਮ ਪਈ ਆ, ਪਰ ਅਸੀਂ ਕਦੇ ਵੀ ਆਪਣੇ ਆਪ ਵੱਲ ਨਹੀਂ ਦੇਖਦੇ ਹੈਗੇ, ਅਸੀਂ ਆਪਣੇ ਵੱਲ ਨਹੀਂ ਝਾਕਦੇ ਹੈਗੇ ਕਿ ਐਕਚੁਅਲੀ ਅਸੀਂ ਖੁਦ ਕਿੱਦਾਂ ਦਾ ਸਟੈਪ ਲਿੱਤਾ ਆ ਜਾਂ ਅਸੀਂ ਐਕਚੁਅਲੀ ਖੁਦ ਕੀ ਕੀਤਾ ਆ ਪੋਜ਼ੀਟਿਵ ਜਾਂ ਨੈਗੇਟਿਵ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਲਾ ਕੇ ਆਉਣ ਦੇ ਲਈ। ਤੁਹਾਡਾ ਇੱਕ ਕਰਮ ਜਿਹੜੇ ਵੀ ਤੁਸੀਂ ਸਟੈਪ ਲੈਂਦੇ ਆ, ਐਵਰੀ ਐਕਸ਼ਨ ਦੈਟ ਯੂ ਟੇਕ ਹੈਜ਼ ਐਨ ਇੰਪੈਕਟ ਔਨ ਯੋਰ ਲਾਈਫ। ਉਹਦਾ ਤੁਹਾਡੀ ਜ਼ਿੰਦਗੀ ਦੇ ਉੱਤੇ ਕੁਛ ਨਾ ਕੁਛ ਤਾਂ ਅਸਰ ਹੋਊਗਾ। ਯੂ ਨੋ ਸੋ ਜੇ ਤੁਸੀਂ ਚਾਹੁੰਦੇ ਕਿ ਤੁਹਾਡੀ ਜ਼ਿੰਦਗੀ ਉੱਤੇ ਸਿਰਫ ਪੋਜ਼ੀਟਿਵ ਅਸਰ ਹੋਵੇ, ਸਿਰਫ ਪੋਜ਼ੀਟਿਵ ਇੰਪੈਕਟ ਹੋਵੇ, ਦੈਨ ਟੇਕ ਦ ਰਾਈਟ ਪੋਜ਼ੀਟਿਵ ਸਟੈਪਸ। ਪਰ ਜੇ ਤੁਸੀਂ ਨੈਗੇਟਿਵ ਸਟੈਪ ਲੈਂਦੇ ਹੈਗੇ ਆ, ਦੈਨ ਥਿੰਗਸ ਆਰ ਨੋਟ ਗੋਇੰ ਟੂ ਹੈਲਪ ਯੂ ਦ ਰਾਈਟ ਵੇ। ਹੁਣ ਤੁਸੀਂ ਖੁਦ ਡਿਸਾਈਡ ਕਰਨਾ ਹੈਗਾ ਕਿ ਤੁਸੀਂ ਆਪਣੀ ਲਾਈਫ ਨੂੰ ਕਿਹੜੇ ਡਾਇਰੈਕਸ਼ਨ 'ਚ ਲੈ ਕੇ ਜਾਣਾ ਚਾਹੁੰਦੇ ਹੈਗੇ ਆ। ਜੇ ਤੁਹਾਨੂੰ ਪਤਾ ਕਿ ਤੁਸੀਂ ਪੋਜ਼ੀਟਿਵ ਸਟੈਪ ਲੈ ਸਕਦੇ ਆ, ਦੈਨ ਟਰਾਈ ਫਰਮ ਯੋਰ ਸਾਈਡ ਨਾਓ। ਹੁਣੀ ਆਪਣੇ ਵੱਲੋਂ ਤੁਸੀਂ ਸਹੀ ਕੋਸ਼ਿਸ਼ ਕਰੋ, ਸਹੀ ਟਰਾਈ ਕਰੋ, ਫਿਰ ਕਿਤੇ ਜਾ ਕੇ ਗੱਲ ਪਾਉਣੀ ਹੈਗੀ ਆ। ਬਟ ਇਫ ਯੂ ਨੋਟ ਗੋਇੰਗ ਟੂ ਬੋਦਰ ਐਂਡ ਇਫ ਯੂ ਨੋਟ ਗੋਇੰਗ ਟੂ ਟਰਾਈ, ਤਾਂ ਫਿਰ ਸਾਰਾ ਕੁਝ ਆਪਣੇ ਆਪ ਨਹੀਂ ਸਹੀ ਹੋ ਜਾਣਾ ਹੈਗਾ। ਸਹੀ ਤਾਂ ਹੀ ਹੋਊਗਾ ਕਿ ਜੇ ਤੁਸੀਂ ਆਪਣੇ ਵੱਲੋਂ ਥੋੜ੍ਹੀ ਬਹੁਤ ਕੋਸ਼ਿਸ਼ ਕਰਾਂਗੇ, ਮਿਹਨਤ ਕਰਾਂਗੇ, ਤਾਂ ਹੀ ਕਿਤੇ ਜਾ ਕੇ ਗੱਲ ਪਾਉਣੀ ਆ। ਬਟ ਇਫ ਯੂ ਨੋਟ ਗੋਇੰਗ ਟੂ ਬੋਦਰ ਔਰ ਇਫ ਯੂ ਨੋਟ ਗੋਇੰਗ ਟੂ ਟਰਾਈ, ਫਿਰ ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਜਿਹੜੀ ਆਉਣੀ ਚਾਹੀਦੀ ਹੈਗੀ ਆ। ਯਾਦ ਰੱਖਣਾ ਕਿ ਦੈਟ ਦਿਸ ਇਜ਼ ਯੋਰ ਲਾਈਫ ਐਂਡ ਇਜ਼ ਅਪ ਟੂ ਯੂ what you do with it। ਤਾਂ ਹੀ ਕਿਤੇ ਤੁਸੀਂ ਆਪਣੀ ਲਾਈਫ ਦੇ ਵਿੱਚ ਜਾ ਕੇ ਉਹ ਚੇਂਜ ਲੈ ਕੇ ਆ ਸਕਦੇ ਆ ਜਿਹੜੀ ਚੇਂਜ ਆਉਣੀ ਚਾਹੀਦੀ ਹੈਗੀ ਆ। So the numbers at the bottom of the screen, feel you're free to give me a call. Let me know what it is that you want help with and I'll do my best to help you. But one thing I would say is that ਜੇ ਪ੍ਰੋਬਲਮ ਹੋਣ ਨਾ ਜ਼ਿੰਦਗੀ ਦੇ ਵਿੱਚ, ਹੁਣੀ ਕੰਟੈਕਟ ਕਰ ਲਓ। ਇੱਦਾਂ ਨਾ ਸੋਚੋ ਕਿ ਅਸੀਂ 2-4 ਮਹੀਨਿਆਂ ਨੂੰ ਜਾਂ ਸ਼ਾਇਦ 2-4 ਸਾਲਾਂ ਨੂੰ ਕੰਟੈਕਟ ਕਰਾਂਗੇ, ਬਿਕੋਜ਼ God forbid, but by then it could be too late। You know, I've had too many cases that recently come up to me where I've had to say to people that I can't help you। ਕਿਉਂਕਿ ਮੈਂ ਆਪਣੇ ਵੱਲੋਂ ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲਣਾ ਚਾਹੁੰਦੀ ਹੈਗੀ। ਜੇ ਕੋਈ ਇੱਦਾਂ ਦੀ ਚੀਜ਼ ਹੈਗੀ ਆ ਕਿ ਜਿਹਦੇ ਵਿੱਚ ਮੈਂ ਤੁਹਾਡੀ ਮਦਦ ਕਰ ਸਕਦੀ ਹਾਂ, ਹੈਲਪ ਕਰ ਸਕਦੀ ਹਾਂ, ਜ਼ਰੂਰ ਕਰੂੰਗੀ। but if it's too late for some things, then I'll just let you know ਕਿ ਹਾਂ ਇਸ ਚੀਜ਼ ਦੇ ਲਈ ਬਹੁਤ ਦੇਰ ਹੋ ਚੁੱਕੀ ਹੈਗੀ ਆ ਜਾਂ ਇਸ ਚੀਜ਼ ਦੇ ਲਈ ਹੁਣ too late ਹੋ ਚੁੱਕਿਆ ਹੈਗਾ। and sometimes some people do leave it too late। so ਤੁਸੀਂ ਵੀ ਆਪਣੀ ਲਾਈਫ ਦੇ ਵਿੱਚ don't leave things too late। try to take the right step at the right time। सोचो ये बात थोड़ा जिहा। I'll speak to my next caller। Hello। हेलो आरती जी। हेलो जी। मेरे को पूछना है मेरा सन चेतन के लिए। हाँ। और उसको जॉब नहीं मिल रही है, कब मिलेंगी? ओके, तो एज क्या हुई है उसकी? उसकी एज है वो बोर्न है 87 में। ओके, 87 का बोर्न है। ऑलराइट देन। तो किस तरह की जॉब ढूंढ रहा है वो? सॉरी? किस तरह की जॉब ढूंढ रहा है वो अभी? वो जॉब उसका जो स्टडी किया है ना, उसका जॉब ढूंढ रहा है। स्टैटिस्टिक मैथ्स किया है उसने। ओके ओके, तो क्या होता है उसके साथ कि वो उसको से उसका जॉब नहीं है। ओके, तो क्या करते कि उसको वो इंटरव्यू के लिए जाता है तब जॉब नहीं मिलती या अभी अप्लाई नहीं किया उसने? उसने इतना अप्लाई किया लेकिन वो उसका
वो मिलता है इंटरव्यू, लेकिन वो तब से इंटरव्यू मिलता है, लेकिन जाता है तो उसको वो इंटरव्यू वाला बोलता है कि आपको मिल जाएगा और फिर ना आ जाती है। ओह नो, ओके, मैं अभी उसके लिए चेक करती हूँ। आप अपने बेटे के बारे में ही मन में रखना, मुझे स्टॉप बोल देना, मैं कार्ड से कर बता देती हूँ, शुरू करती हूँ जी। आप मुझे स्टॉप बोल देना। ओके ओके। स्टॉप। अच्छा, ये हो गया फर्स्ट कार्ड, तो एक बार और कह देना आप मुझे। स्टॉप। अच्छा जी, ये हो गया आपका सेकंड कार्ड, तो एक बार और कह देना प्लीज़। स्टॉप। अच्छा, ये हो गया आपके 3 कार्ड। मैं ऐसे करती हूँ आपके लिए कुछ एक्स्ट्रा कार्ड्स भी निकालती हूँ कि डिटेल में बता सकूँ। जी, मैंने कुछ एक्स्ट्रा कार्ड्स भी निकाले हैं कि डिटेल में बता सकूं। ओह थैंक यू। हाँ, देखिए जिस हिसाब से इसके कार्ड्स आए हैं ना, सबसे पहली बात तो मैं ये कहना चाहूँगी कि जो मुझे इसकी लक में नज़र आ रहा है कि थोड़ा सा ये ऐसा होगा कि थोड़ी सी इंस्टेबिलिटी आएगी इसके करियर में, मगर बहुत जल्दी ये अपने पैरों पर फिर दोबारा से खड़ा हो जाएगा। हो सकता है कि जहाँ पर ये जॉब अप्लाई कर रहा है या जिस जगह पर ये अप्लाई करना है कि वहाँ से थोड़ा सा दूर इसको जाना पड़े, सो ही कुड हैव टू ट्रैवल। ऐसा हो सकता है कि जॉब के लिए इसको थोड़ा सा ट्रैवल करना पड़े या रीलोकेट होना पड़े। कहाँ रीलोकेट होंगे ना, अगर इसका जैसे ऐसा भी इसको कहना कि फॉर एग्जांपल इसको शायद किसी और शहर में काम करना पड़े, तो वो भी, या किसी और टाउन या सिटी में इसको काम करना पड़े। आप बता सकते कौन सी सिटी में वो उसको मिलेगा? क्योंकि वो तो बहुत एडिनबरा में गया, लंदन में गया, अभी नेक्स्ट वीक ननिंगटन में है जी इंटरव्यू। नहीं, उसको डेफिनेटली उसको कोशिश करनी चाहिए, जैसे लंदन के एरिया में, या वो उसके लिए ज़्यादा बेटर रहेगा, क्योंकि जिस हिसाब से उसके लिए मुझे इसकी डिटेल रीडिंग करनी पड़ेगी। हाँ, तो फिर मैं आपको एग्जैक्ट लोकेशन बता सकती हूँ, या किस कंपनी के लिए वो अप्लाई करे वो भी मैं आपको बता सकती हूँ, मगर उसके लिए मुझे सितंबर से अनएम्प्लॉयमेंट है। माय गॉड, नहीं, क्योंकि वो बहुत अपनी तरफ से कोशिश कर रहा है कि कुछ चेंज आए, बदलाव आए। मेरे को दया आती है कि क्यों जॉब नहीं मिलती उसको। हाँ, नहीं, वो कोशिश तो बहुत कर रहा है, मगर अनफॉर्चुनेटली जिस जगह पर वो अभी ट्राई कर रहा है, जैसे वो कोशिश कर रहा है ना, वो ऐसे है कि वो जो कंपनी से ऐसे मुझे नज़र आ रहा है कि सभी नहीं, मगर कुछ ऐसे वो एडवर्टाइज तो कर रहे हैं कि जैसे उनको कोई चाहिए काम करने के लिए, मगर एक्चुअली उन्होंने शायद इंटरनली ही किसी को चुना हुआ हो। ये ना तो करे आप बता हाँ, तो उसके लिए आप ऐसे कर लेना कि चाहे आप अपने बेटे को ही कह देना, या आप मेरे साथ ऑफर बात कर लेना, तो मैं इसकी डिटेल रीडिंग कर दूंगी। तो डिटेल रीडिंग करके जितनी भी मुझसे हो सके मैं इसकी हेल्प ज़रूर करूंगी, क्योंकि इसको जो आप ऐसे कर लेना कि चाहे अभी जैसे 1 बजेंगे तो जो फीडबैक का नंबर है उस नंबर पर आप कॉन्टैक्ट कर लेना, तो मेरी टीम आपके लिए टाइम वगैरह अरेंज कर देगी। ओके है ना, तो उस हिसाब से हेल्प कर दूंगी। थैंक यू सो मच, गॉड ब्लेस यू, थैंक यू। तो हाँ जी, कई बार ऐसा होता है लाइफ में कि हम अपनी तरफ से चाहते हैं कि हमें अभी जॉब मिल जाए या अभी हमारा काम पूरा हो जाए, मगर उसके लिए भी हमें चेक करना पड़ेगा कि विच लोकेशन इज़ बेस्ट, विच एरिया इज़ बेस्ट। तो अगर आपने किसी कंपनी या किसी ऑर्गेनाइजेशन के लिए काम भी करना है, तो यू नीड टू से विच वन इज़ बेस्ट फॉर यू। आपकी ग्रोथ काम पर होगी, विच वन विल ब्रिंग यू माई सक्सैस। कई बार इदा होंदा है कि तुसी किसी ऑर्गेनाइजेशन दे नाल जुड़े होंदे आ ते ओहदे नाल थानू सक्सैस नहीं मिलती हैगी, इन्नी तुसी इन्ना अगे नहीं बधदे हैगे। यानी मेरे सामने कुछ इदां दे भी लोग आए हैगे, वे आई रीसेंटली स्पोक टू दिस लेडी एंड शी इज़ बीन इन द सेम जॉब फॉर 14 ईयर्स। 14 साल हो गए सेम जॉब दे विच, सेम पोजीशन ते, सो शी इज़ नॉट मूव्ड फॉर 14 ईयर्स एंड इट्स शॉकिंग, क्योंकि जे तुहानू जिहदा किते काम करदे नू इन्ना चिर हो गया, इन्ना टाइम हो गया, ओबवियसली थोड़ी स्किल्स या थोड़ा एफर्ट कुछ तो बढ़िया होगा, थोड़ी नॉलेज वगैरह कुछ तो बढ़ी होगी उस अपनी जॉब के बारे या कंपनी के बारे या ऑर्गेनाइजेशन के बारे, पर उस तो बाद जिहड़े लोग आए हैगे आ उन्होंने जिदा प्रमोशन मिल गया या वो सुपरवाइजर की पोजीशन पर आ। हुण कुछ लोग इदां दे कि जिन्हां दे क्वालिफिकेशंस भी वो लेडी नालों घट आ, बट दे आर लाइक इन हायर मैनेजमेंट।
So it makes her feel a bit shocked कि oh what am I doing wrong, but she's been in the same job for 14 years, you know. So मैं इन्नी चीज़ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ whenever you're looking for work as well, ਜਦੋਂ ਤੁਸੀਂ ਕੋਈ ਕੰਮ ਕਰਦੇ ਆ ਜਾਂ ਜੋਬ ਕਰਦੇ ਹੈਗੇ ਆ, don't take anything for granted. ਤੁਸੀਂ ਜੇ ਬਹੁਤ ਜ਼ਿਆਦਾ ਆਪਣੇ ਕੰਫਰਟ ਜ਼ੋਨ ਦੇ ਵਿੱਚ ਚਲੇ ਗਏ ਨਾ, ਬਹੁਤ ਜ਼ਿਆਦਾ ਕੰਫਰਟੇਬਲ ਹੋ ਗਏ ਕਿਸੇ ਪੋਜੀਸ਼ਨ ਦੇ ਵਿੱਚ, ਕਿਸੇ ਜਗ੍ਹਾ ਦੇ ਵਿੱਚ, then you'll never grow in life. ਜੇ ਤੁਸੀਂ ਜ਼ਿੰਦਗੀ ਦੇ ਵਿੱਚ ਗਰੋ ਹੋਣਾ ਚਾਹੁੰਦੇ ਆ, ਕਿ ਵਧਣਾ ਚਾਹੁੰਦੇ ਹੈਗੇ ਆ, then you need to push for things. You need to make things happen. ਤਾਂ ਹੀ ਤੁਹਾਨੂੰ ਆਪਣੀ ਕਿਸਮਤ ਨੂੰ ਬਦਲਣ ਦੇ ਲਈ ਸਹੀ ਕਰਮ ਕਰਨੇ ਹੀ ਪੈਣਗੇ। ਪਰ ਕਿੰਨੀ ਵਾਰੀ ਇੱਦਾਂ ਹੁੰਦਾ ਆ ਕਿ ਅਸੀਂ ਆਪਣੇ ਵੱਲੋਂ ਸਹੀ ਕਰਮ ਨਹੀਂ ਕਰਦੇ ਹੈਗੇ, ਅਸੀਂ ਆਪਣੇ ਵੱਲੋਂ ਸਹੀ ਸਟੈਪ ਨਹੀਂ ਲੈਂਦੇ ਹੈਗੇ, ਫਿਰ ਅਸੀਂ ਆਪਣੀ ਕਿਸਮਤ ਨੂੰ ਬਲੇਮ ਕਰਦੇ ਹਾਂ ਕਿ ਸਾਡੀ ਕਿਸਮਤ ਚੰਗੀ ਕਿਉਂ ਨਹੀਂ ਹੈਗੀ। ਉਹ ਤਾਂ ਚੰਗੀ ਨਹੀਂ ਹੈਗੀ ਕਿਉਂਕਿ ਅਸੀਂ ਸਹੀ ਸਟੈਪ ਨਹੀਂ ਲੈ ਰਹੇ। ਜੇ ਅਸੀਂ ਆਪਣੇ ਵੱਲੋਂ ਸਹੀ ਸਟੈਪ ਲਈਏ, ਸਹੀ ਕੋਸ਼ਿਸ਼ ਕਰੀਏ, ਤਾਂ ਅਸੀਂ ਆਪਣੀ ਤਕਦੀਰ, ਆਪਣੀ ਕਿਸਮਤ ਨੂੰ ਵੀ ਚਮਕਾ ਸਕਦੇ ਹਾਂ, ਬੈਟਰ ਬਣਾ ਸਕਦੇ ਹਾਂ। ਸਮਟਾਈਮਸ ਜਸਟ ਸਿੰਪਲ ਥਿੰਗਸ ਦੈਟ ਵੀ ਨੀਡ ਟੂ ਟੇਕ। ਹੁਣ ਇਹ ਵਿਚਾਰਾ ਇੰਨੀ ਦੇਰ ਉਹਨੂੰ ਹੋ ਗਈ ਆ, ਜੋਬ ਨਹੀਂ ਮਿਲ ਰਹੀ ਹੈਗੀ ਸਿੰਸ ਸੈਪਟੈਂਬਰ, ਹੁਣ ਤਾਂ ਅਪ੍ਰੈਲ ਦਾ ਵੀ ਐਂਡ ਆ ਰਿਹਾ ਹੈਗਾ। ਸੋ ਪਰਸਨ ਨੂੰ ਫੀਲ ਤਾਂ ਹੋਊਗਾ ਕਿ ਇੰਨੇ ਮਹੀਨੇ ਹੋ ਗਏ, ਕਿੱਦਾਂ ਚੱਲੂਗਾ, ਕਿਉਂਕਿ ਐਟ ਦੀ ਐਂਡ ਆਫ ਦ ਡੇ ਯੂ ਨੀਡ ਟੂ ਹੈਵ ਸਮ ਸੋਰਟ ਆਫ ਇਨਕਮ ਕਮਿੰਗ ਇਨ order to have that stability in life. You know, ਇਹ ਬਹੁਤ ਜ਼ਰੂਰੀ ਹੈਗੀ, ਇਟਸ ਵਨ ਆਫ ਲਾਈਫਸ ਨੈਸੈਸਿਟੀਜ਼ ਥੀਸ ਡੇਜ਼। ਸੋ ਉਹ ਚੀਜ਼ ਸਾਡੇ ਲਈ ਬਹੁਤ ਇੰਪੋਰਟੈਂਟ ਹੈਗੀ। ਪਰ ਯਾਦ ਰੱਖਣਾ ਕਿ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਕਿਤੇ ਸਟਕ ਹੈਗੇ ਆ, ਤਾਂ ਤੁਸੀਂ ਡੀਟੇਲਡ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ ਕਿ ਤੁਹਾਨੂੰ ਐਗਜ਼ੈਕਟਲੀ ਕਿੱਥੇ ਅਪਲਾਈ ਕਰਨਾ ਚਾਹੁੰਦਾ, ਕਿਹੜੇ ਏਰੀਆ 'ਚ ਅਪਲਾਈ ਕਰਨਾ ਚਾਹੀਦਾ, ਕਿਹੜੀ ਟਾਊਨ ਜਾਂ ਕਿਹੜੀ ਸਿਟੀ, ਕਿਹੜੇ ਸਟੈਪ ਲੈਣੇ ਚਾਹੀਦੇ। ਐਂਡ ਇਫ ਯੂ ਵਾਂਟ ਟੂ ਨੋ ਇਨ ਮਚ ਮੋਰ ਡੀਟੇਲ, ਉਹਦੇ ਲਈ ਓਬਵੀਅਸਲੀ ਮੈਨੂੰ ਡੀਟੇਲ ਰੀਡਿੰਗ ਕਰਨੀ ਪਊਗੀ। ਆਈ ਨੀਡ ਟੂ ਨੋ ਐਗਜ਼ੈਕਟਲੀ ਵਾਟਸ ਗੋਇੰਗ ਔਨ, ਸੋ ਆਈ ਨੀਡ ਟੂ ਟੇਕ ਆਊਟ ਸਮ ਮੋਰ ਕਾਰਡਸ ਔਰ ਮੇਬੀ ਡੂ ਅ ਡਿਫਰੈਂਟ ਟਾਈਪ ਆਫ ਰੀਡਿੰਗ। ਫਿਰ ਮੈਂ ਤੁਹਾਨੂੰ ਦੱਸ ਸਕੂੰਗੀ, ਉਹਦੇ ਨਾਲ ਤੁਹਾਡੀ ਜ਼ਿਆਦਾ ਹੈਲਪ ਹੋਣੀ ਹੈਗੀ ਹੈ, ਤੁਹਾਡੀ ਜ਼ਿਆਦਾ ਮਦਦ ਹੋਣੀ ਹੈਗੀ ਆ। ਅਦਰਵਾਈਜ਼ ਕਈ ਵਾਰੀ ਇੱਦਾਂ ਹੁੰਦਾ ਹੈ ਤਾਂ ਵੀ ਕੀਪ ਟਰਾਈਂਗ ਟੂ ਕਾਈਂਡ ਆਫ ਮੂਵ ਫੋਰਵਰਡ ਇਨ ਲਾਈਫ, ਪਰ ਸਾਨੂੰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰੀ ਜਾਂਦੇ ਹਾਂ, ਪਰ ਜਿਹੜੇ ਸਾਡੇ ਸਾਰੇ ਐਫਰਟ ਆ ਉਹ ਵੇਸਟ ਨੂੰ ਜਾਂਦੇ ਆ, ਕਿਉਂਕਿ ਅਸੀਂ ਆਪਣੇ ਵੱਲੋਂ ਪੂਰੀ ਤਰ੍ਹਾਂ ਕੋਸ਼ਿਸ਼ ਕਰਦੇ ਕਿ ਅਸੀਂ ਆਹ ਦਰਵਾਜ਼ਾ ਖੋਲ੍ਹਣਾ। ਇਮੈਜਿਨ ਦਿਸ ਇਜ਼ ਡੋਰ ਇਨ ਫਰੰਟ ਵੀ, ਤੁਸੀਂ ਡੋਰ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ, ਐਂਡ ਯੂ ਪੁਲਿੰਗ ਐਂਡ ਪੁਲਿੰਗ ਐਂਡ ਪੁਲਿੰਗ, ਯੂ ਪੁਲਿੰਗ ਐਟ ਦ ਡੋਰ, ਪਰ ਉਹ ਦਰਵਾਜ਼ਾ ਖੁੱਲ੍ਹ ਨਹੀਂ ਰਿਹਾ ਹੈਗਾ। maybe there's a sign on the door as well, ਪਰ ਕਿਉਂਕਿ ਤੁਹਾਨੂੰ ਉਹ ਸਾਈਨ, ਉਹ ਸਿੰਬਲ, ਉਹ ਸਿਗਨਲ ਤੁਹਾਨੂੰ ਸਮਝ ਨਹੀਂ ਆਉਂਦਾ, ਤੁਹਾਨੂੰ ਇਹ ਨਹੀਂ ਸਮਝ ਆ ਰਿਹਾ, ਤੁਸੀਂ ਇਹ ਨਹੀਂ ਪੜ੍ਹ ਸਕਦੇ ਕਿ ਉੱਥੇ ਲਿਖਿਆ ਕਿ ਤੁਸੀਂ ਡੋਰ ਨੂੰ ਪੁਸ਼ ਕਰਨਾ, ਪੁੱਲ ਨਹੀਂ ਕਰਨਾ ਹੈਗਾ। ਐਂਡ ਯੂਰ ਇੰਟਾਇਰ ਲਾਈਫ ਤੁਸੀਂ ਆਪਣੀ ਸਾਰੇ ਐਫਰਟਸ ਪਾ ਰਹੇ ਹੈਗੇ ਆ ਟੂ ਪੁੱਲ ਦ ਡੋਰ। You know, so if you're pulling at that door, it's not going to open. ਟੁੱਟ ਜੂਗਾ ਪਰ ਉਹ ਖੁੱਲੂਗਾ ਨਹੀਂ। So you need to simply push the door, a little bit of effort just to push the door, and that's it. So sometimes ਕੀ ਹੁੰਦਾ ਕਿ ਸਾਡੇ ਸਾਹਮਣੇ ਜਵਾਬ ਹੁੰਦਾ ਹੈ, ਸਾਡੇ ਸਾਹਮਣੇ ਸੋਲੂਸ਼ਨ ਹੁੰਦਾ ਹੈ, ਪਰ ਕਿਉਂਕਿ ਅਸੀਂ ਇਹਨੂੰ ਸਮਝ ਨਹੀਂ ਪਾਉਂਦੇ, ਕਿਉਂਕਿ ਅਸੀਂ ਇਹਨੂੰ ਇੰਟਰਪ੍ਰੀਟ ਨਹੀਂ ਕਰ ਪਾਉਂਦੇ ਹੈਗੇ, we don't take things forward the right way. ਫਿਰ ਇਸ ਚੀਜ਼ 'ਤੇ ਸਾਨੂੰ ਆਪਣਾ ਖਿਆਲ ਸਾਨੂੰ ਖੁਦ ਰੱਖਣਾ ਪਊਗਾ। ਵੀ ਹੈਵ ਟੂ ਬੀ ਬਿਟ ਕੋਸ਼ੀਅਸ, ਵੀ ਹੈਵ ਟੂ ਬੀ ਬਿਟ ਕੇਅਰਫੁਲ ਵਿਦ ਦ ਵੇ ਦੈਟ ਵੀ ਡੂ ਥਿੰਗਸ। ਜੇ ਅਸੀਂ ਆਪਣੇ ਵੱਲੋਂ ਸਹੀ ਟਾਈਮ, ਅਸੀਂ ਸਹੀ ਸਟੈਪ ਲੈਣਾ ਹੈਗਾ ਜਾਂ ਸਹੀ ਟਾਈਮ 'ਤੇ ਸਾਨੂੰ ਆਪਣੇ ਵੱਲੋਂ ਸਹੀ ਮਿਹਨਤ ਕਰਨੀ ਪਊਗੀ। ਪਰ ਜੇ ਅਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਨਾ, ਟਰਾਈ ਨਹੀਂ ਕਰਨਾ ਹੈਗਾ, ਦੈਨ ਇਟਸ ਨੋਟ ਰੀਲੀ ਗੋਇੰਗ ਟੂ ਹੈਲਪ ਅਸ ਦ ਰਾਈਟ ਵੇ। ਸੋ ਹੁਣ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਆਪਣੀ ਲਾਈਫ 'ਚ ਕੀ ਕਰਨਾ ਚਾਹੁੰਦੇ ਹੈਗੇ ਆ। ਫੋਰਗੇਟ ਅਬਾਊਟ ਵਾਟ ਐਵਰੀਬਡੀ ਐਲਸ ਇਜ਼ ਡੂਇੰਗ। ਹੋ ਸਕਦਾ ਕਿ ਕੋਈ ਆਪਣੀ ਲਾਈਫ ਦੇ ਵਿੱਚ ਬਹੁਤ ਸਕਸੈਸਫੁਲ ਹੋਵੇ, ਜਾਂ ਹੋ ਸਕਦਾ ਕਿ ਕੋਈ ਹੋਰ ਆਪਣੀ ਲਾਈਫ ਦੇ ਵਿੱਚ ਬਹੁਤ ਅਨਸਕਸੈਸਫੁਲ ਹੋਵੇ। ਜੋ ਕੋਈ ਹੋਰ ਆਪਣੀ ਜ਼ਿੰਦਗੀ 'ਚ ਕਰ ਰਿਹਾ ਹੈਗਾ ਆ, ਲੈਟ them be। ਪਰ ਤੁਸੀਂ ਦੂਸਰਿਆਂ ਦੇ ਉੱਤੇ ਨਹੀਂ, ਤੁਸੀਂ ਆਪਣੇ ਉੱਤੇ ਸਪੈਸੀਫਿਕਲੀ ਤੁਸੀਂ ਕੌਨਸਨਟਰੇਟ ਕਰਨਾ, ਫੋਕਸ ਕਰਨਾ ਆ। what exactly is it that you yourself are doing? ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਉਣ ਲਈ ਕੀ ਕਰ ਰਹੇ ਆ? ਤੁਸੀਂ ਆਪਣੇ ਕੱਲ੍ਹ ਨੂੰ ਬੈਟਰ ਬਣਾਉਣ ਦੇ ਲਈ, ਆਪਣੇ ਫਿਊਚਰ ਨੂੰ ਜ਼ਿਆਦਾ ਅੱਛਾ ਬਣਾਉਣ ਦੇ ਲਈ ਤੁਸੀਂ ਅੱਜ ਕਿਹੜੇ ਸਟੈਪ ਲੈ ਰਹੇ ਆ? ਬਿਕੋਜ਼ whatever you do today, whichever karma, whichever actions you do today will have an effect on your tomorrows. ਫਿਰ ਜੋ ਤੁਸੀਂ ਅੱਜ ਕਰਾਂਗੇ ਉਹਦੇ ਨਾਲ ਤੁਹਾਡਾ ਫਿਊਚਰ ਬਣਨਾ ਆ। ਫਿਰ ਤੁਸੀਂ ਅੱਜ ਇੱਦਾਂ ਦੇ ਕਿਹੜੇ ਸਟੈਪ ਲੈ ਰਹੇ ਆ, ਇੱਦਾਂ ਦੇ ਕਿਹੜੇ ਕੰਮ ਕਰ ਰਹੇ ਆ ਕਿ ਜਿਹਦੇ ਨਾਲ ਤੁਸੀਂ ਆਪਣੇ ਫਿਊਚਰ ਨੂੰ ਇੰਪਰੂਵ ਕਰ ਸਕੋ ਜਾਂ ਉਹਨੂੰ ਪੋਜ਼ੀਟਿਵ ਬਣਾ ਸਕੋ। ਇਫ ਯੂ ਆਰ ਨੋਟ ਡੂਇੰਗ ਨਥਿੰਗ ਅਬਾਊਟ ਇਟ, ਦੈਨ ਨਥਿੰਗਸ ਗੋਇੰ ਟੂ ਹੈਪਨ। ਬਟ ਇਫ ਯੂ ਆਰ ਡੂਇੰਗ ਸਮਥਿੰਗ ਅਬਾਊਟ ਇਟ, ਦੈਨ ਫਿਰ ਕੁਛ ਨਾ ਕੁਛ ਤਾਂ ਹੋਊਗਾ। ਤੁਸੀਂ ਆਪਣੇ ਵੱਲੋਂ ਥੋੜ੍ਹੀ ਬਹੁਤ ਮਿਹਨਤ ਕਰੋ ਜਾਂ ਥੋੜ੍ਹੀ ਬਹੁਤ ਕੋਸ਼ਿਸ਼ ਕਰੋ, ਆਪਣੇ ਵੱਲੋਂ ਸਹੀ ਸਟੈਪ ਲਓ, ਰਾਈਟ ਸਟੈਪ ਲਓ, ਅਤੇ ਦੇਖੋ ਤੁਸੀਂ ਆਪਣੀ ਜ਼ਿੰਦਗੀ 'ਚ ਕਿੰਨਾ ਅੱਗੇ ਵੱਧ ਸਕਦੇ ਹੈਗੇ ਆ। ਪਰ ਜੇ ਤੁਸੀਂ ਕੋਸ਼ਿਸ਼ ਹੀ ਨਹੀਂ ਕਰਨੀ ਤਾਂ ਤੁਸੀਂ ਦੂਸਰਿਆਂ ਵੱਲ ਦੇਖਣਾ ਹੈ ਕਿ ਫਲਾਣੇ ਨੇ ਇੰਨਾ ਕਮਾ ਲਿਆ, ਜਾਂ ਉਹਨੇ ਇੰਨਾ ਚੀਜ਼ ਬਣਾ ਲਈ, ਜਾਂ ਉਹਨੇ ਇੱਦਾਂ ਕਰ ਲਿਆ, ਦੈਨ ਇਟਸ ਜਸਟ ਦੈਟ ਜੈਲਸੀ, ਦੈਟ ਨੈਗੇਟਿਵ ਵਾਈਬ। ਉਹਦੇ ਨਾਲ ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਜੇ ਤੁਸੀਂ ਕਿਸੇ ਵੱਲ ਦੇਖ ਕੇ ਜੈਲਸੀ ਕਰਾਂਗੇ ਜਾਂ ਸੋਚਾਂਗੇ ਕਿ ਫਲਾਨਾ ਇੰਨਾ ਅੱਗੇ ਕਿਉਂ ਵੱਧ ਗਿਆ, ਜਾਂ ਉਹ ਇੰਨਾ ਸਕਸੈਸਫੁਲ ਕਿਉਂ ਹੋ ਗਿਆ ਜਾਂ ਕਿਉਂ ਹੋ ਗਈ, ਦੈਟਸ ਨੋਟ ਗੋਇੰਗ ਟੂ ਗਿਵ ਯੂ ਐਨੀ ਅਚੀਵਮੈਂਟਸ ਵਾਟਸੋਐਵਰ। ਤੁਸੀਂ ਜੇ ਨਜ਼ਰਾਂ ਲਾਉਣ 'ਤੇ ਹੀ ਬੈਠਣਾ ਹੈਗਾ, ਜਾਂ ਦੈਨ ਦੈਟਸ ਨੋਟ ਰੀਲੀ ਮਚ ਆਫ ਅ ਕਰੀਅਰ।
ਯੂ نو ਸੋ ਤੁਸੀਂ ਆਪਣੇ ਆਪ ਨੂੰ ਦੇਖੋ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਤੁਸੀਂ ਇੰਪਰੂਵ ਕਰਨਾ ਹੈਗਾ ਆ, ਰਾਦਰ ਦੈਨ ਕਾਈਂਡ ਆਫ ਸਪਾਈਂਗ ਔਨ ਅਦਰਸ, ਸੀਇੰਗ ਵਾਟ ਦੇ ਡੂਇੰਗ। ਤੁਸੀਂ ਇਹ ਦੇਖੋ ਕਿ ਤੁਹਾਡੀ ਸਟ੍ਰੈਟਜੀ ਕੀ ਹੈ ਲਾਈਫ ਦੇ ਵਿੱਚ, ਤੁਸੀਂ ਕੀ ਕਰਨਾ ਚਾਹੁੰਦੇ ਆ। ਇਫ ਯੂ ਵਾਂਟ ਟੂ ਮੂਵ ਫੋਰਵਰਡ, ਇਫ ਯੂ ਨਾਟ ਹੈਪੀ ਵਿਦ ਦ ਪੋਜੀਸ਼ਨ ਦੈਟ ਯੂ ਆਰ ਇਨ, ਤੇ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਕੋਈ ਚੇਂਜ ਜਾਂ ਕੋਈ ਬਦਲਾਵ ਲੈ ਕੇ ਆਉਣਾ ਚਾਹੁੰਦੇ ਹੈਗੇ ਆ, then simply do something about it। ਜੇ ਤੁਸੀਂ ਆਪਣੇ ਵੱਲੋਂ ਸਹੀ ਸਟੈਪ ਨਹੀਂ ਲੈਂਦੇ ਹੈਗੇ ਜਾਂ ਸਹੀ ਕੋਸ਼ਿਸ਼ ਨਹੀਂ ਕਰਦੇ ਹੈਗੇ, that right energy will never come into your life that should be there। ਫਿਰ ਹੁਣ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਕਰੋ and make it happen। ਯੂ نو ਐਟ ਦੀ ਐਂਡ ਆਫ ਦ ਡੇ ਮੈਂ ਤੁਹਾਨੂੰ ਸਮਝਾ ਸਕਦੀ ਹਾਂ, ਮੈਂ ਤੁਹਾਨੂੰ ਕਹਿ ਸਕਦੀ ਹੈਗੀ ਹਾਂ, I'll never force you। ਮੈਂ ਕਦੇ ਵੀ ਤੁਹਾਡੀ ਬਾਂਹ ਫੜ ਕੇ ਨਹੀਂ ਕਹਿਣਾ ਕਿ ਹੁਣ ਹੀ ਕਰੋ, ਜੇ ਹੁਣ ਹੀ ਨਹੀਂ ਕੀਤਾ ਫਿਰ ਠੀਕ ਨਹੀਂ ਹੋਊਗਾ। I'm not going to force you to do anything because that would be wrong। Until you don't want to do anything, until your heart doesn't agree to anything, don't do it। ਪਰ ਜੇ ਤੁਸੀਂ ਯੂ نو ਥੱਕ ਗਏ ਆ ਅਤੇ ਤੁਸੀਂ ਜਿਹੜੀ ਪੋਜੀਸ਼ਨ ਦੇ ਵਿੱਚ ਇਸ ਵੇਲੇ ਹੈਗੇ ਆ, ਜਾਂ ਤੁਹਾਡੀ ਲਾਈਫ ਦੀ ਜੋ ਸਿਚੁਏਸ਼ਨ ਹੈਗੀ ਐਂਡ ਯੂ ਸਿਕ ਐਂਡ ਟਾਇਰਡ ਆਫ ਇਟ ਰਾਈਟ ਨਾਓ ਐਂਡ ਯੂ ਵਾਂਟ ਇਟ ਟੂ ਚੇਂਜ, ਦੈਨ ਦ ਓਨਲੀ ਪਰਸਨ ਦੈਟ ਕੈਨ ਮੇਕ ਇਟ ਚੇਂਜ ਇਜ਼ ਯੂ। ਆਮ ਗੋਇੰ ਟੂ ਬੀ ਐਬਸੋਲੂਟਲੀ ਓਨੈਸਟ ਵਿਦ ਯੂ। ਬਹੁਤ ਲੋਕਾਂ ਨੂੰ ਇਹ ਚੀਜ਼ ਅੱਛੀ ਨਹੀਂ ਲੱਗਦੀ ਹੈਗੀ। ਮੈਨੂੰ ਕਹਿੰਦੇ ਕਿ ਆਰਤੀ ਜੀ ਕਈ ਵਾਰ ਤੁਸੀਂ ਬਹੁਤ ਹੀ ਜ਼ਿਆਦਾ ਸੱਚ ਬੋਲ ਜਾਂਦੇ ਆ ਆਪਣੇ ਸ਼ੋਅਜ਼ ਦੇ ਵਿੱਚ, ਪਰ ਦ ਟਰੂਥ ਇਜ਼ that I want to be honest with you because at the end of the day ਮੇਰਾ ਇੱਥੇ ਆਉਣ ਦਾ ਕੀ ਫਾਇਦਾ ਜਾਂ ਤੁਹਾਡੇ ਨਾਲ ਗੱਲ ਕਰਨ ਦਾ ਕੀ ਫਾਇਦਾ ਕਿ ਜੇ ਮੈਂ ਤੁਹਾਡੇ ਨਾਲ ਸੱਚ ਨਹੀਂ ਬੋਲਣਾ। I just want to say it as it is। ਕਿੰਨੀ ਵਾਰ ਜਿਸ ਤਰ੍ਹਾਂ ਲੋਕ ਆਫਰ ਵੀ ਮਿਲਣ ਆਉਂਦੇ ਹੈਗੇ ਆ, I'll just tell you as it is। ਜੇ ਤੁਹਾਡਾ ਕੋਈ ਕੰਮ ਹੋ ਸਕਦਾ ਜਾਂ ਬਣ ਸਕਦਾ ਆ, I'll let you know that ਹਾਂ ਇਹਦੇ ਵਿੱਚ ਇੰਪਰੂਵਮੈਂਟ ਆ ਸਕਦੀ ਆ। But if you can't do something then I'll let you know that ਜੇ ਆ ਕੰਮ ਨਹੀਂ ਹੋ ਸਕਦਾ, you can't do this। ਯੂ نو ਸੋ ਜਿਹੜੀ ਚੀਜ਼ ਦੇ ਨਾਲ ਸਾਡੀ ਮਦਦ ਹੁੰਦੀ ਆ ਜਾਂ ਸਾਡੀ ਹੈਲਪ ਹੁੰਦੀ ਆ, ਉਹ ਚੀਜ਼ ਤੁਹਾਨੂੰ ਦੱਸੀ ਜਾਂਦੀ ਹੈ, ਕਹੀ ਜਾਂਦੀ ਹੈਗੀ ਆ। ਪਰ ਜਿਹੜੀ ਚੀਜ਼ ਦੇ ਨਾਲ ਤੁਹਾਡੀ ਮਦਦ ਨਹੀਂ ਹੋ ਸਕਦੀ, ਨਹੀਂ ਉਹਦੇ ਵਿੱਚ ਤੁਸੀਂ ਕੋਈ ਇੰਪਰੂਵਮੈਂਟ ਨਹੀਂ ਆ ਸਕਦੀ ਸਿਚੁਏਸ਼ਨ ਦੇ ਵਿੱਚ, ਯੂ نو ਉਹਦੇ ਵਿੱਚ ਨਹੀਂ ਆਉਣੀ ਹੈਗੀ। no matter what you do, you know, it doesn't matter how much money you have or how much money you throw at the problem। ਜੇ ਉਹ ਪ੍ਰੋਬਲਮ ਪੈਸਿਆਂ ਦੇ ਨਾਲ ਦੂਰ ਹੋਣੀ ਹੁੰਦੀ then you know I'd advise you to sit in a bank। but the truth is ਕਿ ਸ਼ਾਇਦ ਉਹ ਪ੍ਰੋਬਲਮ ਪੈਸਿਆਂ ਦੇ ਨਾਲ ਦੂਰ ਨਹੀਂ ਹੋਣੀ ਹੈਗੀ। maybe it's a problem that you have to deal with। ਹੋ ਸਕਦਾ ਕਿ ਤੁਹਾਡੇ ਕੁਝ ਪਿਛਲੇ ਕਰਮਾਂ ਦਾ ਕੁਝ ਨਤੀਜਾ ਹੋਵੇ ਕਿ ਜਿਹਦੀ ਵਜ੍ਹਾ ਦੇ ਨਾਲ ਤੁਸੀਂ ਉਹ ਚੀਜ਼ ਤੁਸੀਂ ਇਸ ਵੇਲੇ ਭੁਗਤ ਰਹੇ ਹੈਗੇ ਆ, ਜਾਂ ਤੁਹਾਡੀ ਲਾਈਫ 'ਚ ਕੋਈ ਇਸ਼ੂ ਆ ਰਹੀ ਹੈਗੀ ਆ। but at the end of the day ਤੁਹਾਨੂੰ ਆਪਣੇ ਵੱਲੋਂ ਥੋੜ੍ਹਾ ਜਿਹਾ ਕੇਅਰਫੁਲ ਹੋਣਾ ਪਊਗਾ, ਆਪਣੇ ਵੱਲੋਂ ਸਹੀ ਸਟੈਪ ਲੈਣਾ ਪਊਗਾ ਕਿ ਜਿਹਦੇ ਨਾਲ ਤੁਹਾਡੀ ਲਾਈਫ ਨੈਗੇਟਿਵ ਨਾ ਹੋਵੇ। ਯਾਦ ਰੱਖਣਾ ਕਿ ਅੱਜ ਦਾ ਸ਼ੋਅ ਤੁਹਾਡੇ ਸਾਹਮਣੇ 1 ਵਜੇ ਤੱਕ ਰਹੂਗਾ। ਜਿਹੜੀ ਵੀ ਗੱਲ ਪੁੱਛਣੀ ਹੈਗੀ ਆ ਹੁਣੀ ਪੁੱਛ ਲਓ, ਫਿਰ ਨਾ ਕਹੀਓ ਕਿ ਮੌਕਾ ਨਹੀਂ ਮਿਲਿਆ, ਚਾਂਸ ਨਹੀਂ ਮਿਲਿਆ ਹੈਗਾ। ਜਦ ਤੱਕ ਤੁਸੀਂ ਜਾਣਦੇ ਆ ਸੈਟਰਡੇ ਦਾ ਸ਼ੋਅ ਹਮੇਸ਼ਾ ਘੰਟੇ ਦਾ ਹੁੰਦਾ ਆ। ਸ਼ੋਅ ਤੋਂ ਬਾਅਦ ਮੈਂ ਤੁਹਾਡੀ ਫੋਨ ਕਾਲਸ ਨਹੀਂ ਲਊਂਗੀ, ਫਿਰ ਜਿਹੜੀ ਵੀ ਗੱਲ ਕਰਨੀ ਹੈ TV 'ਤੇ ਕਰ ਲਓ, ਲਾਈਵ ਸ਼ੋਅ ਦੇ ਵਿੱਚ ਕਰ ਲਓ ਐਂਡ ਆਲ ਡੂ ਮਾਈ ਬੈਸਟ ਟੂ ਹੈਲਪ ਯੂ। ਜੇ ਤੁਸੀਂ ਕਿਸੇ ਵੀ ਰੀਜ਼ਨ ਦੇ ਲਈ ਮੇਰੇ ਨਾਲ ਆਫਰ ਗੱਲ ਕਰਨਾ ਚਾਹੁੰਦੇ ਜਾਂ ਆ ਕੇ ਮਿਲਣਾ ਚਾਹੁੰਦੇ ਹੈਗੇ ਆ, ਦੈਨ ਉਹਦੇ ਲਈ ਤੁਸੀਂ ਸ਼ੋਅ ਦੇਖਦੇ ਰਹੋ। ਅਖੀਰਲੇ 5 ਮਿੰਟਾਂ ਵਿੱਚ ਫੀਡਬੈਕ ਦੀ ਡਿਟੇਲਸ ਆ ਜਾਣਗੀਆਂ। ਚਲੋ ਹੁਣ ਮੈਂ ਜਾ ਰਹੀ ਹਾਂ ਛੋਟੇ ਜਿਹੇ ਬ੍ਰੇਕ 'ਤੇ। ਵਾਲਾ Why miss your family and friends? Call India landline and mobile numbers for just 1 pence per minute with our saver rates. To activate, text SAVE to 2525. Also get unlimited calls and texts from Leica Mobile to Leica Mobile with every top-up. Terms and conditions apply. For your free Leica Mobile SIM, visit leicamobile.co.uk today. Leica Mobile. Call the world for less. સેલિબ્રેશન છે સેટરડેના છે, તો બધા કસ્ટમર આવજો ઈલિંગ રોડની શેર કરવા અને અમારી દુકાને જરૂર પધારજો। તમને બધાને હું આમંત્રણ આપું છું। किसी भी बीमारी का इलाज आयुर्वेदिक ट्रीटमेंट से किया जाएगा। पैरालिसिस, वेट गेन, ब्लड प्रेशर, यूरिनरी प्रॉब्लम्स, लेडीज कंप्लेंट्स, हेयर टॉनिक्स, ऑल स्किन डिसीजेस, कोल्ड, एलर्जी, अस्थमा, जॉन्डिस एंड अदर लिवर डिसऑर्डर्स, ये सब आयुर्वेदिक ट्रीटमेंट से किया जाता है। ये सब बीमारियां नाड़ी देखकर बताई जाती हैं। आपके समस्या का निवारण आपका हाथ, जन्म तिथि, जन्म नक्षत्र, राशिफल और चेहरा देखकर ज्योतिष देखते हैं। कॉन्टैक्ट T. Raju Pandit, cell 74598-63276। वेस्ट लंदन की शान ईलिंग रोड पर 30 अप्रैल को ईलिंग फेस्टिवल का आयोजन किया जा रहा है। जी हाँ, 30 अप्रैल की शाम 3 बजे से एमए टीवी के साथ चले आइए और इस फेस्टिवल का आनंद लीजिए वेस्ट लंदन के मिनी गुजरात में।
You're Sam, right? Yes. Winston Wolfe. Don't get up. So you're a landlord now, a property magnate. It's just my wife's old flat. But you've taken out direct line landlord insurance, right? After all, they guarantee they won't be beating our price. I didn't know that. Prize plum. Sorry? It goes well with Magnolia. Landlords, we pay for boiler repairs or replacement as standard with buildings cover. I don't know how I'm going to get you to school now. What are you doing? No. No matter where, no matter when, you can always rely on Green Flag Rapid Breakdown Response. Plus, get up to 40% off when you buy online. Green Flag, no matter what. ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਗਾ। ਤੁਹਾਨੂੰ ਸਾਰਿਆਂ ਨੂੰ ਯਾਦ ਲੱਗਦਾ ਤੁਹਾਡੇ ਕੋਲ ਸ਼ੋਅ 'ਚ ਜੇ ਤੁਸੀਂ ਹਿੱਸਾ ਲੈਣਾ ਚਾਹੁੰਦੇ ਆ, ਹਜੇ ਵੀ ਤੁਹਾਡੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ ਆ। ਸ਼ੋਅ ਤੁਹਾਡੇ ਸਾਹਮਣੇ ਅੱਜ 1 ਵਜੇ ਤੱਕ ਰਹੂਗਾ, 1 o'clock UK ਟਾਈਮ। ਦੋਜ਼ ਆਫ ਯੂ ਦੈਟ ਆਰ ਵਾਚਿੰਗ ਅਕ੍ਰੋਸ ਦ ਵਰਲਡ ਬਾਈ YouTube, ਤੁਹਾਨੂੰ ਇੰਨੀ ਚੀਜ਼ ਜ਼ਰੂਰ ਕਹਿਣਾ ਚਾਹੁੰਦੇ ਹੈਗੀ ਆ ਕਿ ਜੇ ਤੁਸੀਂ ਸ਼ੋਅ 'ਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ, ਦਾ ਨੰਬਰਸ ਐਟ ਦ ਬਾਟਮ ਆਫ ਦ ਸਕਰੀਨ। ਫॉर ਐਨੀ ਰੀਜ਼ਨ ਇਫ ਯੂ ਕਾਂਟ ਕੰਟੈਕਟ ਮੀ ਔਨ ਦਿਸ ਨੰਬਰ, ਦੈਨ ਮੈਂ ਤੁਹਾਨੂੰ ਇੰਨੀ ਚੀਜ਼ ਜ਼ਰੂਰ ਕਹੂੰਗੀ ਕਿ ਜਿਹੜਾ ਸਾਡਾ ਲੋਕਲ ਨੰਬਰ ਆ ਉਹ ਸ਼ੋਅ ਦੇ ਅਖੀਰਲੇ 5 ਮਿੰਟਾਂ ਦੇ ਵਿੱਚ ਸਕਰੀਨ ਦੇ ਉੱਤੇ ਆ ਜਾਏਗਾ। ਸੋ ਵਿਦਨ ਦ ਨੈਕਸਟ 10 minutes or so you see it come up on screen, ਤੇ ਉਸ ਨੰਬਰ ਦੇ ਉੱਤੇ ਵੀ ਫਿਰ ਤੁਸੀਂ ਕੰਟੈਕਟ ਕਰ ਸਕਦੇ ਆ, ਮੇਰੀ ਟੀਮ ਨਾਲ ਗੱਲ ਕਰ ਸਕਦੇ ਆ। ਦੈਨ they will arrange a date, time, place। ਫਿਰ ਅਸੀਂ ਉਸ ਦਿਨ, ਉਸ ਟਾਈਮ, ਉਸ ਜਗ੍ਹਾ 'ਤੇ ਅਸੀਂ ਮਿਲ ਸਕਦੇ ਹਾਂ ਜਾਂ ਅਸੀਂ ਫਿਰ ਗੱਲ ਕਰ ਸਕਦੇ ਹੈਗੇ ਆ। ਐਂਡ ਆਈ ਵਿਲ ਡੂ ਮਾਈ ਐਬਸੋਲੂਟ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਆਈ ਕੈਨ। ਜਿੰਨੀ ਵੀ ਮੇਰੇ ਕੋਲ ਹੋ ਸਕੇ ਮੈਂ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਬਟ ਰਿਮੈਂਬਰ ਵਨ ਥਿੰਗ, ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਜਾਂ ਦੱਸਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਸੋ ਲੈਟ ਮੀ ਨੋ what it is that you want help with, and I'll do my absolute best to help you in every way that I can. But remember one thing, that this is your life, ਕਿ ਤੁਹਾਡੀ ਜ਼ਿੰਦਗੀ ਆ, and it's up to you what you want to do with it. ਕੋਈ ਹੋਰ ਤੁਹਾਨੂੰ ਜੋ ਮਰਜ਼ੀ ਕਹਵੇ ਜਾਂ ਕੁਛ ਵੀ ਕਹਵੇ, ਜਦ ਤੱਕ ਤੁਹਾਡਾ ਦਿਲ ਨਹੀਂ ਮੰਨਦਾ ਤੁਸੀਂ ਉਹ ਸਟੈਪ ਨਹੀਂ ਲੈਣਾ ਹੈਗਾ। ਪਹਿਲੀ ਗੱਲ ਤਾਂ ਇਹ, ਕਿਉਂਕਿ most of the time when people make mistakes is when they're doing something that they're not fully comfortable with. ਫਿਰ ਜੇ ਤੁਸੀਂ ਕੰਫਰਟੇਬਲ ਨਹੀਂ ਹੈਗੇ, if you're not sure about something, ਹੋ ਸਕਦਾ ਕਿ ਤੁਹਾਨੂੰ ਮੈਂ ਕੋਈ ਰੈਮੇਡੀ ਜਾਂ ਉਪਾਅ ਦਿੱਤਾ ਹੋਵੇ, ਕਿਸੇ ਹੋਰ ਨੇ ਕੋਈ ਰੈਮੇਡੀ ਜਾਂ ਉਪਾਅ ਵਗੈਰਾ ਦਿੱਤਾ ਹੋਵੇ। if you're not comfortable with it, don't do it. Simple as, you know, it's not rocket science, that's the basics of it. ਪਰ ਜੇ ਤੁਸੀਂ ਕੋਈ ਇਹੋ ਜਿਹੀ ਚੀਜ਼ ਕਰਦੇ ਹੈਗੇ ਕਿ ਜਿਹੜੀ ਤੁਹਾਡੇ ਲਈ ਜਦੋਂ ਸ਼ਾਇਦ ਅਨਕੰਫਰਟੇਬਲ ਹੈਗੀ ਆ, ਜਾਂ ਤੁਹਾਡੇ ਲਈ ਜੇ ਕੋਈ ਚੀਜ਼ ਦਾ ਕੋਈ ਤੁਹਾਨੂੰ ਫੀਲ ਹੁੰਦਾ ਕਿ ਕੋਈ ਸ਼ਾਇਦ ਤੁਸੀਂ ਜਾਣੇ ਅਣਜਾਣੇ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਦਾ ਸਹਾਰਾ ਲੈ ਰਹੇ ਹੈਗੇ ਆ, then definitely don't do that. ਕਿਉਂਕਿ ਜੇ ਤੁਸੀਂ ਕਿਸੇ ਨੈਗੇਟਿਵ ਐਨਰਜੀ ਦਾ ਸਹਾਰਾ ਲੈਂਦੇ ਹੈਗੇ ਆ ਜਾਂ ਤੁਸੀਂ ਕਿਸੇ ਸ਼ੈਤਾਨੀ ਸ਼ਕਤੀ ਦਾ ਸਹਾਰਾ ਲੈਂਦੇ ਹੈਗੇ ਆ, ਉਹਦੇ ਨਾਲ ਕੀ ਹੁੰਦਾ ਆ, ਤਾਂ ਇੱਕ just creates more chaos and more problems in life. ਤੇ ਜੇ ਤੁਸੀਂ ਖੁਦ ਕਿਸੇ ਦਿਨ ਦੀ ਡਾਰਕ ਐਨਰਜੀ ਦਾ ਸਹਾਰਾ ਲੈਂਦੇ ਆ, you're basically giving it an open invitation ਕਿ ਹਾਂ ਉਹ ਤੁਹਾਡੀ ਜ਼ਿੰਦਗੀ 'ਚ ਆ ਸਕਦੀ ਆ। once you've given it that open invitation that it can come into your life, ਤੇ ਉਹਨੇ ਆਪਣੇ ਆਪ ਨਹੀਂ ਜਾਣਾ ਹੈਗਾ ਜਾਂ ਉਹਨੇ ਕੁਆਇਟਲੀ ਨਹੀਂ ਜਾਣਾ ਹੈਗਾ। ਕੁਛ ਨਾ ਕੁਛ ਉਹ ਫਿਰ ਐਨਰਜੀ ਜਿਹੜੀ ਹੈਗੀ ਆ ਉਹ ਡੈਮੇਜ ਕਰਦੀ ਹੋਈ ਕਰਦੀ ਆ। ਸੋ ਇਟਸ always best to stay away from negativity. ਪਰਮਾਤਮਾ ਦੇ ਵਿੱਚ ਬਹੁਤ ਸ਼ਕਤੀ ਹੈਗੀ ਆ। ਪਰਮਾਤਮਾ ਬੇਅੰਤ ਆ, ਉਹ ਸਾਰਿਆਂ ਦੀ ਮਦਦ ਕਰਦਾ ਆ। ਸੋ ਤੁਸੀਂ ਸਪਿਰਿਚੁਅਲਿਟੀ ਦਾ ਸਹਾਰਾ ਲਓ, ਪਰਮਾਤਮਾ ਦੀ ਸੱਚੀ ਸ਼ਕਤੀ ਦਾ ਸਹਾਰਾ ਲਓ, ਐਂਡ ਦੈਨ ਵਾਚ ਦ ਮਿਰੇਕਲਸ ਹੈਪਨ। ਪਰਮਾਤਮਾ ਦੇ ਵਿੱਚ ਬਹੁਤ ਸ਼ਕਤੀ ਆ। ਹਾਂ, ਇੱਕ ਚੀਜ਼ ਜ਼ਰੂਰ ਆ, ਕਹਿੰਦੇ ਕਿ ਜਿਹੜਾ ਜਲਦਬਾਜ਼ੀ ਦਾ ਕੰਮ ਹੁੰਦਾ ਆ ਸ਼ੈਤਾਨ ਦਾ ਹੁੰਦਾ ਆ। ਸੋ ਕਈ ਵਾਰੀ ਸਾਨੂੰ ਲਾਈਫ ਦੇ ਵਿੱਚ ਕੋਈ ਚੀਜ਼ ਉਸੇ ਵੇਲੇ ਚਾਹੀਦੀ ਹੁੰਦੀ ਹੈਗੀ, ਵੀ ਬਿਕਮ ਵੈਰੀ ਰੈਸਟਲੈਸ ਐਂਡ ਵੀ ਥਿੰਕ ਵੀ ਵਾਂਟ ਦਿਸ ਇੰਸਟੈਂਟਲੀ, ਵੀ ਵਾਂਟ ਦਿਸ ਨਾਓ। ਪਰ ਜੇ ਅਸੀਂ ਸੋਚਦੇ ਹੈਗੇ ਕਿ ਜੇ ਸਾਨੂੰ ਹੋਣੀ ਚਾਹੀਦੀ ਹੈਗੀ ਆ, ਕਈ ਵਾਰੀ ਅਸੀਂ ਸ਼ੈਤਾਨੀ ਸ਼ਕਤੀ ਦਾ ਹੋ ਸਕਦਾ ਕਿ ਤੁਸੀਂ ਕੋਈ ਨਾ ਕੋਈ ਸਹਾਰਾ ਲਓ, ਐਂਡ ਹੋ ਸਕਦਾ ਕਿ ਉੱਥੇ ਦਾ ਕੰਮ ਉਸੇ ਵੇਲੇ ਤੁਹਾਨੂੰ ਲੱਗਾ ਕਿ ਹਾਂ ਹੁਣ ਪੂਰਾ ਹੋ ਰਿਹਾ ਹੈਗਾ ਆ, ਪਰ ਉਹਦੇ ਬਦਲੇ ਜੋ ਤੁਹਾਡਾ ਨੁਕਸਾਨ ਹੋਊਗਾ ਉਹ ਤੁਸੀਂ ਸਹਿ ਪਾਓਗੇ ਕਿ ਨਹੀਂ। The only thing is you don't know the full price you're paying for that. ਪਰ ਜਿਸ ਵੇਲੇ ਅਸੀਂ ਆਪਣੀ ਸਪਿਰਿਚੁਅਲਿਟੀ ਦੇ ਹਿਸਾਬ ਦੇ ਨਾਲ ਕੋਈ ਸਟੈਪ ਲੈਂਦੇ ਹਾਂ, ਕੋਈ ਕਰਮ ਕਰਦੇ ਹੈਗੇ ਆ, ਐਟਲੀਸਟ ਸਾਨੂੰ ਇਹ ਪਤਾ ਹੁੰਦਾ ਹੈ ਕਿ ਹਾਂ ਅਸੀਂ ਹੁਣ ਸਪਿਰਿਚੁਅਲ ਸਟੈਪ ਲੈਣ ਲੱਗੇ ਹੈਗੇ ਆ, ਇਹਦੇ ਸਾਨੂੰ ਕੋਈ ਨੈਗੇਟਿਵ ਕੌਨਸੀਕੁਐਂਸਿਸ ਨਹੀਂ ਆਉਣਗੇ, ਅਤੇ ਇਹਦਾ ਜਿਹੜਾ ਰਿਜ਼ਲਟ ਹੋਊਗਾ ਸਾਡੇ ਸਿਰਫ ਪੋਜ਼ੀਟਿਵ ਹੋਊਗਾ। ਯੂ ਨੋ ਜੋ ਸਾਡੇ ਲਈ ਬੈਸਟ ਆ, ਜੋ ਪਰਮਾਤਮਾ ਨੇ ਸਾਡੇ ਲਈ ਸਭ ਤੋਂ ਅੱਛਾ ਚੂਜ਼ ਕੀਤਾ ਆ, ਦ ਬੈਸਟ ਇਜ਼ ਗੋਇੰਗ ਟੂ ਹੈਪਨ ਫॉर ਅਸ। ਸੋ ਵਾਈ ਨੋਟ ਟੇਕ ਦ ਸਪਿਰਿਚੁਅਲ ਪਾਥ, ਯੂ ਨੋ ਉਹ ਤੁਹਾਡੇ ਜ਼ਿਆਦਾ ਅੱਛਾ ਰਹੂਗਾ। ਥਿੰਕ ਅਬਾਊਟ ਇਟ ਅ ਲਿਟਲ ਬਿਟ। ਅਸੀਂ ਗੱਲ ਕਰਦੇ ਹਾਂ ਆਪਣੇ ਅਗਲੇ ਕਾਲਰ ਦੇ ਨਾਲ। ਹੈਲੋ ਜੀ। ਹੈਲੋ, ਸਤਿ ਸ਼੍ਰੀ ਅਕਾਲ ਆਰਤੀ ਜੀ। ਸਤਿ ਸ਼੍ਰੀ ਅਕਾਲ ਜੀ। ਪਤਾ ਕੀ, ਮੈਂ ਪਹਿਲਾਂ ਫੋਨ ਕੀਤਾ ਸੀ, ਤੁਸੀਂ ਕਿਹਾ ਸੀ ਕਿ ਪਰਸਨਲ ਗੱਲ ਕਰੋ, ਇਟਸ ਨਾਟ ਪੋਸੀਬਲ। ਹਾਂਜੀ।
My problem is like ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਸੀ I won't take the name of my company what I work for but you've seen it on the news. Okay. You did say my job is safe. I just want to know कि ਕੀ ਹੋਏਗਾ ਅੱਗੇ. अच्छा जी. Okay. It's gone in administration. I'm not going to say it clearly which one. I think you know. Yeah. Okay, let me have a look for you. Retail Okay. The owner. High Street. Okay, and have they said anything to you at the moment? उन्होंने ਤੁਹਾਨੂੰ ਕੁਝ ਕਿਹਾ? No. Okay, keep focusing on this. ਮੈਨੂੰ stop ਕਰ ਦੇਣਾ, ਮੈਂ ਕਾਰਡ ਸੇ ਕੇ ਦੱਸ ਦੇਣੀ ਹੈ, ਸ਼ੁਰੂ ਕਰਨੀ ਹੈ ਜੀ. Have we started? हाँ जी. दिख नहीं रहे. Stop. Thank you. That's your first card. ਤੇ ਇੱਕ ਵਾਰੀ ਹੋਰ ਕਹਿ ਦੇਣਾ ਜੀ. Stop. Okay, that's great. And once again, please. Stop. Okay, that's great. I'll get the 3 card. I'll take some extra cards for you as I well. hope they're lovely cards. Oh, thank you. Let's have a look. Rabbi Rakha. Akita. Yeah, I mean, to be honest, ਕਿਉਂਕਿ ਜਿਸ ਹਿਸਾਬ ਨਾਲ ਤੁਹਾਡੇ ਕਾਰਡਸ ਆਏ ਨੇ ਨਾ, ਜਿਸ ਕੰਪਨੀ ਦੀ ਤੁਸੀਂ ਗੱਲ ਕਰ ਰਹੇ ਆ, ਮੈਨੂੰ ਉਹਦੇ ਬਾਰੇ ਪਤਾ, ਮੈਨੂੰ ਯਾਦ ਆ ਲਾਸਟ ਟਾਈਮ ਵੀ ਤੁਸੀਂ ਮੈਨੂੰ ਮੈਸੇਜ ਵੀ ਭੇਜਿਆ ਸੀਗਾ ਨਾ, ਬਟ ਟੂ ਬੀ ਓਨੈਸਟ ਜਿਸ ਹਿਸਾਬ ਨਾਲ ਕਾਰਡਸ ਆਏ ਹੈਗੇ ਇਸ ਵੇਲੇ ਪਤਾ ਲੱਗਾ ਕਿ ਕਿਉਂਕਿ ਇਹਦੇ ਵਿੱਚ ਕਾਫੀ ਜ਼ਿਆਦਾ ਲੋਕ ਇਨਵੋਲਵਡ ਹੈਗੇ ਆ, ਕਿ ਉਹਨਾਂ ਦਾ ਕੀ ਹੋਊਗਾ ਉਹਦੇ ਲਈ ਮੈਨੂੰ ਡੀਟੇਲ ਰੀਡਿੰਗ ਕਰਨੀ ਪਊਗੀ. So I wouldn't be able to tell you about everyone. Like ਜਿੱਦਾਂ ਕਿ ਤੁਸੀਂ ਕਹਿੰਦੇ ਆਰਤੀ it's not possible, ਮੇਰੇ ਲਈ ਵੀ possible ਨਹੀਂ ਹੈਗਾ. I will have, that's the only way I can do it. But one thing that I can tell you is that ਜੋ ਮੈਨੂੰ ਤੁਹਾਡੇ ਲਈ ਨਜ਼ਰ ਆ ਰਿਹਾ ਹੈਗਾ ਆ, it's almost like I'm not seeing anything too negative at the moment, but I would start looking. That's one thing that I would say, because too many things are shifting and it's almost like ਇੱਕ ਜਾਣੇ ਦਾ ਫੈਸਲਾ ਨਹੀਂ ਹੈਗਾ, ਕਾਫੀ ਜ਼ਿਆਦਾ ਲੋਕਾਂ ਨੇ ਮਿਲ ਕੇ ਉਹਦੇ ਵਿੱਚ ਡਿਸੀਜਨ ਬਣਾਉਣੇ ਹੈਗੇ ਆ. ਸੋ ਉਹਦੀ ਜਿਹੜੀ ਸਭ ਤੋਂ ਵੱਡੀ ਇਸ਼ੂ ਜੋ ਮੈਨੂੰ ਨਜ਼ਰ ਆ ਰਹੀ ਹੈਗੀ ਉਹ ਇਹੀ ਨਜ਼ਰ ਆ ਰਹੀ ਹੈਗੀ, ਕੁਝ ਚੀਜ਼ਾਂ ਚੇਂਜ ਹੋਣਗੀਆਂ ਪਰ ਇੱਦਾਂ ਨਹੀਂ ਹੋਊਗਾ ਕਿ ਜਿਹੜੀ ਆਹ ਚੀਜ਼ ਆ, ਹੋ ਸਕਦਾ ਕਿ ਇਹਦਾ ਨਾਮ ਬਦਲ ਜਾਵੇ ਪਰ ਇੱਦਾਂ ਨਹੀਂ ਹੋਊਗਾ ਕਿ ਪੂਰੀ ਤਰ੍ਹਾਂ ਮਿਟ ਜੂਗਾ. So I'm saying that there's going to be some sort of ਜੋ ਉਹਦੇ ਵਿੱਚ ਚੇਂਜ ਆਊਗਾ, ਜਿਹਦਾ ਕਾਫੀ ਮੈਨੂੰ ਜਿਹਦਾ ਇਹ ਨਜ਼ਰ ਆ ਰਿਹਾ ਹੈਗਾ ਕਿ ਕੁਝ ਲੋਕਾਂ ਦੇ ਲਈ ਐਕਚੁਅਲੀ ਕਾਫੀ ਪੋਜ਼ਿਟਿਵ ਚੇਂਜ ਆਊਗਾ. So that is something which I'm saying, ਮੈਨੂੰ ਹਜੇ ਤੱਕ ਯਾਦ ਹੈ, this is like a few years ago, ਇੱਦਾਂ ਸਿਮਿਲਰ ਕੇਸ ਮੇਰੇ ਕੋਲ ਆਇਆ ਸੀਗਾ, ਵੀ ਇੱਕ ਬਹੁਤ ਵੱਡੀ ਜਿਹੜੀ ਟੈਕਨੀਕਲ ਕੰਪਨੀ ਹੈਗੀ ਆ ਉਹਨਾਂ ਦੇ ਨਾਲ ਵੀ ਇੱਦਾਂ ਹੋਇਆ ਸੀਗਾ. They went into administration, ਤੇ ਇੱਕ ਦੂਸਰੀ ਕੰਪਨੀ, and another company bought them for £1. So it's very similar to what's happening with yours at the moment, but ਜਿੱਦਾਂ ਨਾ ਕਿੱਦਾਂ ਕਰਕੇ they survived and somehow that they're still making it. ਪਰ ਹਾਂ ਕੁਝ ਚੀਜ਼ਾਂ ਮਰਜ ਹੋਈਆਂ ਸੀ, ਕੁਝ ਚੀਜ਼ਾਂ ਚੇਂਜ ਹੋਈਆਂ ਸੀਗੀਆਂ, but it wasn't like the end of. ਇੱਦਾਂ ਹੀ ਮੈਨੂੰ ਇਹ ਨਜ਼ਰ ਆ ਰਿਹਾ ਕਿ ਕੁਝ ਚੀਜ਼ਾਂ ਚੇਂਜ ਹੋਣੀਆਂ, ਪਰ ਇਸ ਵੇਲੇ ਜਿਹੜੇ ਡਿਸੀਜਨ ਮੇਕਰ ਆ ਬਹੁਤ ਜ਼ਿਆਦਾ ਨੇ. ਫਿਰ ਕਿਸੇ ਦੇ ਇੱਕ ਦੇ ਕੋਲ ਇੱਦਾਂ ਨਹੀਂ ਹੈਗਾ ਕਿ ਕਿਸੇ ਇੱਕ ਦੇ ਹੱਥ ਹੀ ਫੈਸਲਾ ਹੋਊਗਾ. ਹੁਣ ਜਿੱਦਾਂ ਜੇ ਮੈਂ ਕੁਝ ਕਰਨਾ ਹੋਵੇ, ਮੈਂ ਇਕੱਲੀ ਹਾਂ ਫੈਸਲਾ ਕਰਨ ਵਾਲੀ ਕਿ ਮੈਂ ਕੀ ਕਰਨਾ ਆ, ਜਾਂ ਤੁਸੀਂ ਕਰਨਾ ਹੋਵੇ, ਯੂ ਕੈਨ ਮੇਕ ਦੈਟ ਡਿਸੀਜਨ ਯੋਰਸੈਲਫ. ਪਰ ਹੁਣ ਜਿੱਥੇ ਬਹੁਤ ਜ਼ਿਆਦਾ ਲੋਕੀ ਇਨਵੋਲਵਡ ਹੈਗੇ ਆ ਅਤੇ ਬਹੁਤ ਲੇਅਰਸ ਹੈਗੇ ਆ ਲੋਕਾਂ ਦੇ, ਬਹੁਤ ਜ਼ਿਆਦਾ ਉਹ ਡਿਫਰੈਂਟ ਆਰਗੇਨਾਈਜੇਸ਼ਨ ਨੂੰ ਜਵਾਬਦਾਰੀ ਦੇਣੀ ਆ, ਉੱਥੇ ਇਹ ਜਿੱਦਾਂ ਇੱਕਦਮ ਜਿੱਦਾਂ ਦੇਖਾਂ ਜੇ ਸ਼ਰਗ ਦੇ ਸ਼ੋਲਡਰਸ ਮੁੱਕਰ ਨਹੀਂ ਸਕਦੇ ਜਾਂ ਮਨਾ ਨਹੀਂ ਕਰ ਸਕਦੇ. They'll have to come up with certain solutions. They have to be responsible in their business. So ਉਹਦੇ ਲਈ ਕਾਫੀ ਚੀਜ਼ਾਂ ਇਸ ਵੇਲੇ ਹੋ ਰਹੀਆਂ, but in order for me to know exactly, I will need to check in detail. ਜੇ ਮੈਂ ਜੌਬ ਕਿਤੇ ਹੋਰ ਟਰਾਈ ਕਰਾਂ, ਚਾਂਸਸ ਹੈ ਮੈਨੂੰ ਮਿਲ ਜਾਏ ਜੌਬ? I mean I'm 60. No, you will get something. ਕਿਉਂਕਿ ਮੈਨੂੰ ਜੋ ਤੁਹਾਡੀ ਰੀਡਿੰਗ ਦੇ ਵਿੱਚ ਨਜ਼ਰ ਆ ਰਿਹਾ ਹੈਗਾ ਕਿ ਜੋ ਤੁਹਾਡੀ ਲੱਕ ਆ ਜਾਂ ਤੁਹਾਡੀ ਐਨਰਜੀ ਇੱਦਾਂ ਦੀ ਆ ਕਿ ਤੁਸੀਂ ਵਿਹਲੇ ਨਹੀਂ ਬੈਠ ਸਕਦੇ. You want to be doing something. ਇਹ ਚੀਜ਼ ਤੁਹਾਡੇ ਲਈ ਇੰਪੋਰਟੈਂਟ ਹੈਗੀ ਆ. ਸੋ ਮੈਨੂੰ ਇਹ ਨਹੀਂ ਨਜ਼ਰ ਆ ਰਿਹਾ ਹੈਗਾ ਕਿ ਯੂ ਵੋਂਟ ਬੀ ਆਊਟ ਆਫ ਇਟ. ਇਟਸ ਨੋਟ ਲਾਈਕ ਗੋਡ ਫੋਰਬਿਡ, ਬਟ ਯੂ ਵੋਂਟ ਬੀ ਆਊਟ ਆਫ ਇਟ ਜੋਬ. ਇਹ ਤਾਂ ਤੁਸੀਂ ਜਿੱਦਾਂ ਬਿਲਕੁਲ ਸਟੱਕ ਨਹੀਂ ਹੋਵੋਗੇ. ਪਰ ਜੋ ਤੁਹਾਡੀ ਕਾਰਡਸ ਦੇ ਵਿੱਚ ਨਜ਼ਰ ਆ ਰਿਹਾ ਹੈਗਾ ਕਿ ਕੁਝ ਇੱਦਾਂ ਦੇ ਹੁਣ ਡਿਸੀਜਨਸ ਬਣ ਰਹੇ ਹੈਗੇ ਆ ਕਿ ਜਿਹਦੇ ਨਾਲ ਜਿਹੜੀ ਆਰਗੇਨਾਈਜੇਸ਼ਨ ਦੇ ਨਾਲ ਤੁਸੀਂ ਜੁੜੇ ਆ, ਇੱਦਾਂ ਨਹੀਂ ਹੋਊਗਾ ਕਿ ਇਹਨਾਂ ਦਾ ਨਾਮ ਕੰਪਲੀਟਲੀ ਮਿਟ ਜੂਗਾ. So there will be something that is still there, but one thing is that कि ज़रूरी है check करना कि whether you'll still be a part of it or not. Okay.
You know, so yeah, so that is something that I would need to look into, and then I'll be able to help you with that. But other than that, I would say to you, ਜੇ ਤੁਹਾਡੇ ਲਈ possible ਨਹੀਂ ਹੈਗਾ ਫਿਰ ਗੱਲ ਕਰਨਾ, just to be on the safe side, start looking for something anyhow, because it's at the moment it's very weak. You know, so ਇਹ ਤੁਹਾਡੇ ਜ਼ਿਆਦਾ ਅੱਛਾ ਰਹੂਗਾ, because if you start looking now, at least ਤੁਹਾਡੇ ਕੋਲ ਕੁਝ options ਹੈਗੇ ਨੇ, ਪਰ ਸਭ ਤੋਂ ਅੱਛਾ ਇਹ ਰਹਿੰਦਾ ਕਿ ਜੇ ਤੁਹਾਡੇ ਇੱਥੇ ਹੀ ਤੁਹਾਡਾ you know, ਜੇ ਤੁਸੀਂ ਆਪਣੇ retirement ਦਾ ਤੁਹਾਡਾ ਇੱਥੇ ਹੀ ਹੋ ਜਾਂਦਾ, then it would save with a lot of other things. ਹੈ ਨਾ, ਫਿਰ ਉਹਦੇ ਨਾਲ ਤੁਹਾਡੀ ਕਾਫੀ ਤੁਹਾਡੀ ਜਿੱਦਾਂ ਮਦਦ ਹੋ ਜਾਣੀ ਸੀਗੀ। ਪਰ ਹੁਣ ਇਹ ਆ ਕਿ ਜਦੋਂ ਜੇ ਤੁਸੀਂ ਹੁਣ ਉੱਦਾਂ ਹੀ ਚਲੇ ਜਾਂਦੇ ਹੈਗੇ ਆ, ਦੈਨ ਉਹ ਰਿਸਕ ਜ਼ਰੂਰ ਹੈ ਕਿ ਇੱਦਾਂ ਤਾਂ ਨਹੀਂ ਕਿ ਜੋਬ ਨਹੀਂ ਮਿਲੂਗੀ, ਪਰ ਜਿਹੜੇ ਤੁਹਾਡੇ ਬਾਕੀ ਜਿਹੜੇ ਕੁਝ ਬੈਨੀਫਿਟਸ ਸਾਨੂੰ ਮਿਲਦੇ ਆ ਇੰਨੀ ਦੇਰ ਦੀ ਸਰਵਿਸ ਦੇ ਨਾਲ, ਜਾਂ ਐਸ ਏਜ 'ਤੇ ਜੋ ਤੁਸੀਂ ਰਿਟਾਇਰਮੈਂਟ ਦੇ ਇੰਨੇ ਕੋਲ ਆ, you know, so it's just one of those things that you want to weigh out your options ਕਿ ਤੁਸੀਂ early retirement ਲਵੇ, ਸ਼ਾਇਦ ਉਹ ਬੈਟਰ ਰਹੂਗਾ, ਜਾਂ ਤੁਸੀਂ ਇੱਦਾਂ ਕਰ ਲਓ ਕੀ ਬੈਟਰ ਤੁਹਾਡੇ ਲਈ, ਜਿਹੜਾ ਜ਼ਿਆਦਾ ਤੁਹਾਡੇ ਜਿਹਦਾ ਫਾਈਨੈਂਸ਼ੀਅਲੀ ਜ਼ਿਆਦਾ ਅੱਛਾ ਤੁਹਾਡੇ ਲਈ ਸੋਲੂਸ਼ਨ ਹੈਗਾ, ਜਾਂ ਉਸ ਆਪਸ਼ਨ ਨੂੰ ਚੂਜ਼ ਕਰਨਾ ਜ਼ਿਆਦਾ ਬੈਟਰ ਰਹੂਗਾ। Let's hope that I can talk to you personally. Yeah, I hope so. Yeah, I hope so. But you know, I just say ठीक है, definitely I'll keep you my thoughts and my prayers as well. So ਇਹਦੀ ਸੋਚਣਾ ਕਿ ਤੁਸੀਂ ਇਕੱਲੇ ਆ, definitely I pray that hopefully we speak soon off it. And thank you so much. God bless you. Thank you. Thanks. Bye. ਤੇ ਹਾਂਜੀ, ਸ਼ੋਅ ਦੇ ਲਈ ਮੇਰੇ ਕੋਲ ਬਹੁਤ ਘੱਟ ਟਾਈਮ ਰਹਿ ਗਿਆ ਹੈਗਾ ਆ। ਮੈਂ ਇੰਨੀ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਤੁਹਾਡੇ ਨਾਲ ਗੱਲ ਕਰਕੇ ਮੈਨੂੰ ਬਹੁਤ ਅੱਛਾ ਲੱਗਦਾ ਆ, and I love doing your readings for you. Now I wish I could just share everything with you, with so much information with you, but the only thing is ਕਿ ਕੁਝ ਚੀਜ਼ਾਂ ਨੂੰ ਪਤਾ ਕਰਨ ਦੇ ਲਈ I need to check in a lot more detail, especially when there's really huge giants involved, like big companies, big organizations, ਕਿਉਂਕਿ ਉਹਦੇ ਵਿੱਚ decision maker ਇੱਕ ਨਹੀਂ ਹੁੰਦਾ ਹੈਗਾ, ਬਹੁਤ ਹੁੰਦੇ ਆ। ਸੋ ਵੀ ਨੀਡ ਟੂ ਸੀ ਸਾਰਿਆਂ ਦੀ ਆਪਣੀ ਆਪਣੀ ਸੈਪਰੇਟ ਐਨਰਜੀ ਕੀ ਕਹਿੰਦੀ ਆ, which way they're pulling them, which way they're taking them, ਤੇ ਉਹਨਾਂ ਦਾ ਲਈ ਸਭ ਤੋਂ ਬੈਸਟ ਆਪਸ਼ਨ ਕਿਹੜਾ ਹੈਗਾ ਆ। ਸੋ ਈਵਨ ਵਿਦ ਯੋਰਸੈਲਫ, ਜੋ ਤੁਹਾਡੀ ਪਰਸਨਲ ਲਾਈਫ ਦੇ ਨਾਲ ਗੱਲ ਦੇ ਬਾਰੇ 'ਚ ਗੱਲ ਹੁੰਦੀ ਹੈ, ਖਾਸ ਕਰਕੇ ਤੁਹਾਡੀ ਫਾਈਨੈਂਸਿਸ ਦੇ ਬਾਰੇ 'ਚ ਗੱਲ ਹੁੰਦੀ ਹੈਗੀ ਆ, ਇਸ ਯੂ ਨੀਡ ਟੂ ਸੀ ਲਾਈਕ ਵਾਟ ਇਜ਼ ਦ ਬੈਸਟ ਸਟੈਪ ਫॉर ਯੂ, ਕਿ ਤੁਹਾਡੇ ਲਈ ਸਭ ਤੋਂ ਬੈਸਟ ਸਟੈਪ ਕਿਹੜਾ ਆ, ਕਿੱਦਾਂ ਤੁਸੀਂ ਆਪਣੀ ਲਾਈਫ 'ਚ ਇੰਪਰੂਵਮੈਂਟ ਲੈ ਕੇ ਆ ਸਕਦੇ ਹੈਗੇ ਆ। ਯੂ ਨੋ, ਐਟ ਦੀ ਐਂਡ ਆਫ ਦ ਡੇ, ਜੇ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਨਹੀਂ ਕਰਾਂਗੇ, ਟਰਾਈ ਨਹੀਂ ਕਰਾਂਗੇ, ਇਟਸ ਨੋਟ ਗੋਇੰਗ ਟੂ ਹੈਪਨ। ਜੇ ਤੁਸੀਂ ਮੇਰੇ ਕੋਲ ਫਿਰ ਵੀ ਮੇਰੇ ਨਾਲ ਗੱਲ ਕਰਨ ਆਉਂਦੇ ਹੈਗੇ ਆ, ਸਿਰਫ ਗੱਲ ਕਰਨ ਦੇ ਨਾਲ ਨਹੀਂ ਕੁਝ ਹੋਣਾ ਹੈਗਾ, ਇਸ ਦ ਰੈਮੀਡੀਜ਼ ਯੂ ਡੂ ਆਫਟਰਵਰਡਸ। ਜੇ ਤੁਸੀਂ ਆਪਣੇ ਵੱਲੋਂ ਕੋਈ ਸਟੈਪ ਲੈਂਦੇ, ਜੇ ਤੁਹਾਨੂੰ ਅਵੋਇਡ ਕੀਤਾ ਗਿਆ ਹੈਗਾ ਕਿ ਤੁਸੀਂ ਫੋਰ ਐਗਜ਼ਾਮਪਲ ਤੁਸੀਂ ਵਾਈਟ ਕਲਰ ਨਹੀਂ ਪਾਉਣਾ, ਅਤੇ ਤੁਸੀਂ ਬਾਰ-ਬਾਰ ਵਾਈਟ ਪਾਈ ਜਾਂਦੇ ਹੈਗੇ ਆ, ਫਿਰ ਤਾਂ ਤੁਸੀਂ ਖੁਦ ਪ੍ਰੋਬਲਮ ਨੂੰ ਨਿਯੋਤਾ ਦੇ ਰਹੇ ਆ। ਜੇ ਤੁਹਾਨੂੰ ਕਿਹਾ ਗਿਆ ਕਿ ਤੁਸੀਂ ਹਰਾ ਰੰਗ ਨਹੀਂ ਪਾਉਣਾ, ਅਤੇ ਤੁਸੀਂ ਤਾਂ ਵੀ ਹਰਾ ਪਾਉਂਦੇ ਆ, ਫਿਰ ਉਹਦੇ ਨਾਲ ਇਸ਼ੂ ਆ ਸਕਦੀ ਹੈਗੀ ਆ। ਪਰ ਸਮਟਾਈਮਸ ਕੁਝ ਸਿੰਪਲ ਰੈਮੀਡੀਜ਼ ਲੋਕ ਨਹੀਂ ਰੱਖ ਸਕਦੇ ਹੈਗੇ। ਜੇ ਤੁਹਾਨੂੰ ਕਿਹਾ ਹੈਗਾ ਕਿ ਤੁਸੀਂ ਰੋਜ਼ ਸਵੇਰ ਨੂੰ ਮੱਥਾ ਟੇਕਣਾ ਹੈ ਜਾਂ ਪਾਠ ਕਰਨਾ ਹੈ, ਕਈ ਲੋਕ ਉਹਨਾਂ ਕੀ ਨਹੀਂ ਕਰ ਸਕਦੇ ਹੈਗੇ। ਸੋ ਇਟ ਡਿਪੈਂਡਸ ਔਨ ਯੋਰ ਵਿਲ ਪਾਵਰ ਐਜ਼ ਵੈਲ, ਕਿ ਤੁਸੀਂ ਆਪਣੇ ਵੱਲੋਂ ਕਿੰਨਾ ਐਫਰਟ ਪਾਉਣ ਦੇ ਲਈ ਤਿਆਰ ਆ, ਕਿੰਨਾ ਤੁਸੀਂ ਆਪਣੇ ਵੱਲੋਂ ਕਿੰਨੀ ਕੋਸ਼ਿਸ਼ ਕਰਨ ਦੇ ਲਈ ਰੈਡੀ ਹੈਗੇ ਆ। ਉਸ ਚੀਜ਼ ਦੇ ਨਾਲ ਫਿਰ ਤੁਹਾਡੀ ਜ਼ਿਆਦਾ ਮਦਦ, ਤੁਹਾਡੀ ਜ਼ਿਆਦਾ ਹੈਲਪ ਹੋ ਸਕਦੀ ਹੈਗੀ ਆ। ਚਲੋ, ਅੱਜ ਦੇ ਸ਼ੋਅ ਦੇ ਵਿੱਚ ਮੇਰੇ ਕੋਲ ਇੰਨਾ ਹੀ ਟਾਈਮ ਸੀਗਾ, ਜਿਨ੍ਹਾਂ ਦੀ ਕੋਲਸ ਮੈਂ ਨਹੀਂ ਲੈ ਸਕੀ, ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਫੀਡਬੈਕ ਦੀ ਡਿਟੇਲਸ ਲਾ ਲਈਆਂ ਹੋਣਗੀਆਂ, ਲਿਖ ਲਈਆਂ ਹੋਣਗੀਆਂ। ਬਾਕੀ ਹੁਣ ਜਿਹੜਾ ਅਗਲਾ ਸ਼ੋਅ ਆ ਤੁਹਾਡੇ ਸਾਹਮਣੇ ਆਊਗਾ ਹੁਣ ਟਿਊਜ਼ਡੇ ਨੂੰ ਰਾਤ ਨੂੰ 9 ਵਜੇ। ਸੋ ਆਲ ਸੀ ਯੂ।